ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੇ ਸਰੋਤਿਆਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਇਹ ਪ੍ਰੋਗਰਾਮ ਜੋ ਉਲੀਕ ਰਹੇ ਹਾਂ, ਕਿਉਂਕਿ ਕਾਫੀ ਦਿਨਾਂ ਤੋਂ, ਕਾਫੀ ਮਹੀਨਿਆਂ ਤੋਂ ਤੁਸੀਂ ਮੰਗ ਕਰ ਰਹੇ ਸੀ ਕਿ ਹਾਰਮੋਨਾਈਜ਼ਡ ਸੇਲਜ਼ ਟੈਕਸ ਦੀ ਗੱਲ ਹੋਣੀ ਚਾਹੀਦੀ ਹੈ, HST ਦੀ ਗੱਲ ਹੋਣੀ ਚਾਹੀਦੀ ਹੈ। ਤੇ ਇਸ ਸਿਲਸਿਲੇ ਦੇ ਵਿੱਚ ਅਸੀਂ ਹਰਿੰਦਰ ਤੱਖਰ ਜੀ ਨੂੰ ਵਿਸ਼ੇਸ਼ ਬੇਨਤੀ ਕੀਤੀ ਸੀ ਕਿ ਪ੍ਰੋਗਰਾਮ ਦੇ ਵਿੱਚ ਆਉਣ, ਤੇ ਅੱਜ ਉਹ ਖੁਦ ਹੀ ਪ੍ਰੋਗਰਾਮ ਦੇ ਵਿੱਚ ਨਹੀਂ ਆਏ, ਸਗੋਂ ਕਿ ਮਿਨਿਸਟਰ ਆਫ ਰੈਵਨਿਊ ਉਹਨਾਂ ਨੂੰ ਵੀ ਨਾਲ ਲੈ ਕੇ ਆਏ ਨੇ। ਸੋ ਅੱਜ ਅਸੀਂ ਬੜੇ ਮਾਣ ਦੇ ਨਾਲ ਇਹਨਾਂ ਦੋਨੋਂ ਹੀ ਓਨਟਾਰੀਓ ਦੇ ਕੈਬਨਿਟ ਮੰਤਰੀ ਦਾ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਕਰਦੇ ਹਾਂ ਹਾਰਦਿਕ ਨਿੱਘਾ ਸਵਾਗਤ। ਸਭ ਤੋਂ ਪਹਿਲਾਂ ਹਰਿੰਦਰ ਤੱਖਰ ਜੀ, ਜੋ ਕਿ ਮਿਨਿਸਟਰ ਆਫ ਗਵਰਨਮੈਂਟ ਸਰਵਿਸਿਜ਼ ਹਨ ਓਨਟਾਰੀਓ ਦੇ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਪ੍ਰੋਗਰਾਮ 'ਚ। ਜੀ ਥੈਂਕ ਯੂ ਜੀ। ਮੈਂ ਆਪਣੇ ਵੱਲੋਂ ਤੇ ਸਾਡੇ ਮਿਨਿਸਟਰ ਸੋਫੀਆ ਐਗਲਨੈਟਿਸ ਵੱਲੋਂ ਸਭ ਤੁਹਾਡੇ ਸਾਰੇ ਸਰੋਤੇ ਤੇ ਜਿੰਨੇ ਵੀ ਦੇਖਣ ਵਾਲੇ ਆ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਸਾਡੇ ਮਿਨਿਸਟਰ ਆ, ਇਹ ਰੈਵਨਿਊ ਦੇ ਵੀ ਮਿਨਿਸਟਰ ਆ, ਪਰ ਨਾਲ ਇਹ ਸੀਨੀਅਰਸ ਦੇ ਵੀ ਮਿਨਿਸਟਰ ਆ ਜੀ। ਤੇ ਸਾਡੀਆਂ ਜਿਹੜੀਆਂ ਬਾਹਰੀਆਂ ਪ੍ਰੋਬਲਮਸ ਆ ਸੀਨੀਅਰਸ ਦੀਆਂ ਵੀ ਹੁੰਦੀਆਂ, ਇਸ ਕਰਕੇ ਜੇ ਕੋਈ ਉਹਨਾਂ ਬਾਰੇ ਵੀ ਕੁਐਸਚਨ ਹੋਵੇ ਤਾਂ ਮੇਰੇ ਖਿਆਲ ਜੀ ਸ਼ੀ ਵਿਲ ਬੀ ਵੈਰੀ ਪਲੀਜ਼ਡ ਟੂ Very good. So we will try to address everything. So we welcome Minister Sofia Agilonitis in the program. So welcome, Minister. It's great to be here. Thank you very much for having us here today. Thank you very much. So Minister Sofia is Minister of Revenue and Seniors, ਜਿਸ ਤਰ੍ਹਾਂ ਹਰਿੰਦਰ ਤੱਖਰ ਜੀ ਨੇ ਦੱਸਿਆ ਹੀ ਹੈ। ਸੋ ਇਹਨਾਂ ਦੋਨਾਂ ਸ਼ਖਸੀਅਤਾਂ ਦੇ ਨਾਲ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਅੰਗਰੇਜ਼ੀ ਤੇ ਪੰਜਾਬੀ ਦੇ ਵਿੱਚ ਨਾਲੋਂ ਨਾਲ ਗੱਲਬਾਤ ਕਰਦੇ ਜਾਣਾ। ਤੇ ਮਿਨਿਸਟਰ ਸੋਫੀਆ ਨੇ ਕਿਹਾ ਸੀਗਾ ਕਿ ਥੋੜ੍ਹੀ ਬਹੁਤੀ ਸ਼ਾਇਦ ਗ੍ਰੀਕ ਵੀ ਬੋਲਣਗੇ, ਕਿਉਂਕਿ ਗ੍ਰੀਕ ਮੂਲ ਦੇ ਹਨ। ਸੋ ਤੇ ਖਾਸ ਤੌਰ ਤੇ ਕਿਉਂਕਿ ਹੈਮਿਲਟਨ ਏਰੀਆ ਤੋਂ ਆਉਂਦੇ ਨੇ, ਤੇ ਉੱਥੋਂ ਹੀ 2007 ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਜਿੱਤੇ ਸੀਗੇ। ਉਸ ਏਰੀਆ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ SS ਟੈਲੀਵਿਜ਼ਨ ਦੇ ਦਰਸ਼ਕ ਵੀ ਮੌਜੂਦ ਹਨ। ਸੋ ਗ੍ਰੀਕ ਕਮਿਊਨਿਟੀ ਵੀ ਉੱਥੇ ਵੱਡੀ ਤਾਦਾਦ ਦੇ ਵਿੱਚ ਮੌਜੂਦ ਹੈ। ਸੋ ਮਿਨਿਸਟਰ ਸੋਫੀਆ, PST was introduced in 1961 in Ontario, so why now HST? Well, that's a great question. And what we did on July the 1st last year, we harmonized the taxes. In Ontario, we had the GST and we had the PST. The GST was 5%, the HST was 8%, and now we've made it into just one tax, 13%. What's really important to know is that, having two levels of government, bringing in two different taxes, two different books, two different auditors, it is a way of simplifying, in fact, the tax system in Ontario. And this is a tax system that is that's used around the world, in fact, in about 140 different countries. So Ontario is catching up to the rest of the world, and we're really excited about that. So ਇੱਕ ਤਰੀਕੇ ਦੇ ਨਾਲ ਜੀ ਦੱਸ ਰਹੇ ਨੇ ਕਿ ਟੈਕਸ ਸਿਸਟਮ ਨੂੰ ਸੁਧਾਰਨ ਕਰਨ ਦੇ ਲਈ, ਸੌਖਾ ਕਰਨ ਦੇ ਲਈ, ਤੇ ਇਸ ਦੇ ਨਾਲ ਹੀ ਕਾਫੀ ਸਾਰਾ ਪੈਸਾ ਬਚਾਉਣ ਦੇ ਲਈ ਇਹਨਾਂ ਨੇ ਇਹ HST ਦਾ ਜੋ ਸਿਧਾਂਤ ਹੈ, ਕਨਸੈਪਟ ਹੈ, ਉਸ ਨੂੰ ਓਨਟਾਰੀਓ ਦੇ ਵਿੱਚ ਲੈ ਕੇ ਆਂਦਾ। ਸੋ ਦੱਸਦੀ ਹੈ ਕਿ ਓਨਟਾਰੀਓ ਇੱਕੋ ਇੱਕ ਪ੍ਰੋਵਿੰਸ ਨਹੀਂ ਹੈ, ਇਸ ਤੋਂ ਇਲਾਵਾ ਨਿਊ ਫਾਊਂਡਲੈਂਡ ਹੈ, ਨੋਵਾ ਸਕੋਸ਼ੀਆ ਹੈ, ਨਿਊ ਬ੍ਰੰਸਵਿਕ ਹੈ, ਤੇ ਇਸ ਦੇ ਨਾਲ ਹੀ ਬ੍ਰਿਟਿਸ਼ ਕੋਲੰਬੀਆ ਜੋ ਓਨਟਾਰੀਓ ਦੇ ਨਾਲ ਹੀ ਉਸਨੇ ਵੀ HST ਨੂੰ ਆਪਣੇ ਸਟੇਟ ਦੇ ਵਿੱਚ ਲਾਗੂ ਕੀਤਾ। ਸੋ ਇਸ ਦੇ ਨਾਲ ਹੀ ਲੇਕਿਨ ਕਿ HST ਓਨਟਾਰੀਓ ਦੇ ਵਿੱਚ ਜੁਲਾਈ 2010 ਤੋਂ ਇੱਕ ਰਿਐਲਿਟੀ। Is it going to help our economy? Well, absolutely. When we look at what has happened since July the 1st, it's important to make sure we understand that we've been through probably one of the worst recessions in 80 years here in Canada. In fact, all around the world. The good news is that we have seen jobs come back to Ontario. In fact, pre-recession jobs, we have about 95% of the jobs that we lost during the recession have come back to Ontario. While the rest of the world, for example, the UK, saw about a 14% increase of the recession jobs that were lost. The US about 11%. So Ontario is doing very, very well. So we are looking at 600,000 jobs very soon will be created in Ontario. So how much time you are expecting to need for this? That figure was from the international economist, Mr. Jack Mintz. And what he has said is that we're looking at about 600,000 net new jobs in the next 10 years. ਸੋ ਇਹ ਨੇ ਸਾਡੇ ਕੋਲ ਮਿਨਿਸਟਰ ਸੋਫੀਆ, ਤੇ ਇਸ ਦੇ ਨਾਲ ਹੀ ਸਾਡੇ ਕੋਲ ਆਨਰੇਬਲ ਮਿਨਿਸਟਰ ਹਰਿੰਦਰ ਤੱਖਰ ਜੀ ਵੀ ਮੌਜੂਦ ਨੇ। ਤੇ ਸਾਨੂੰ ਬੜਾ ਮਾਣ ਹੈ ਕਿ ਸ਼ੋਅ ਦੇ ਵਿੱਚ ਤਾਂ ਆਉਂਦੇ ਹੀ ਨੇ, ਇਸ ਦੇ ਨਾਲ ਹੀ ਪੰਜਾਬੀਆਂ ਦੇ ਇੱਕੋ ਇੱਕ ਹੀ ਹਾਂਜੀ ਓਨਟਾਰੀਓ ਦੇ ਇਤਿਹਾਸ ਦੇ ਵਿੱਚ ਕੈਬਨਿਟ ਮੰਤਰੀ ਇਹ ਹੋਏ ਨੇ। ਸੋ HST ਜੀ ਪੰਜਾਬੀ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਤੁਸੀਂ ਇਹਦੇ ਬਾਰੇ ਕੀ ਸਮਝਾਉਣਾ ਚਾਹੋਗੇ? ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜਾ HST ਇਸ ਕਰਕੇ ਕੀਤਾ ਸੀਗਾ ਕਿਉਂਕਿ ਇਕੋਨਮੀ ਨੂੰ ਸਾਨੂੰ ਗਾਹਾਂ ਵਧਾਉਣ ਦੀ ਲੋੜ ਸੀਗੀ। ਠੀਕ ਹੈ ਜੀ। ਤੇ
ਇਹ ਬੇਸਿਕਲੀ ਜੀ ਜ਼ਿਆਦਾ ਤਾਂ ਬਿਜ਼ਨਸ ਵਾਲਿਆਂ ਨੂੰ ਐਡਵਾਂਟੇਜ ਹੁੰਦੀ ਹੈ ਇਹਦੀ, ਕਿਉਂਕਿ ਇਹ ਇਸੇ ਫਲੋ ਥਰੂ ਟੈਕਸ ਵੀ ਜਿੰਨਾ ਵੀ HST ਜਿਹੜੇ ਬਿਜ਼ਨਸ ਆ ਪੇ ਕਰਦੇ ਆ ਉਹ ਉਹਨੂੰ ਕਲੇਮ ਕਰ ਸਕਦੇ ਆ। ਇਹਦੇ ਨਾਲ ਜਿਹੜੀ ਉਹਨਾਂ ਦੀ ਜਿਹੜੀ ਕਾਸਟ ਆ ਜੀ, ਕਾਸਟ ਉਹ ਘਟ ਜਾਂਦੀ ਆ। ਜਦ ਕਾਸਟ ਘਟ ਜਾਂਦੀ ਆ ਤਾਂ ਉਹ ਵਰਲਡ ਦੇ ਵਿੱਚ ਕੰਪੈਰੀਟਿਵ ਹੋ ਸਕਦੇ ਆ। ਜੇ ਉਹ ਵਰਲਡ ਦੇ ਵਿੱਚ ਕੰਪੈਰੀਟਿਵ ਹੁੰਦੇ ਆ ਤਾਂ ਉਹਨਾਂ ਦੀਆਂ ਸੇਲਸ ਵੱਧਦੀਆਂ, ਜਦ ਉਹਨਾਂ ਦੀਆਂ ਸੇਲਸ ਵੱਧਦੀਆਂ ਤਾਂ ਫਿਰ ਉਹ ਬੰਦੇ ਹੋਰ ਹਾਇਰ ਕਰਦੇ ਆ ਜੀ। ਤੇ ਇਸ ਕਰਕੇ ਜ਼ਰੂਰੀ ਸੀਗਾ ਜੀ, ਖਾਸ ਤੌਰ ਤੇ ਇੰਨੇ ਲੰਮੇ ਰਿਸੈਸ਼ਨ ਤੋਂ ਬਾਅਦ ਤੇ ਖਾਸ ਤੌਰ ਤੇ ਇੰਨੇ ਡੀਪ ਰਿਸੈਸ਼ਨ ਤੋਂ ਬਾਅਦ 80 ਸਾਲਾਂ ਬਾਅਦ ਵੀ ਕੋਈ ਇਹੋ ਜਿਹਾ ਕਦਮ ਚੁੱਕਿਆ ਜਾਵੇ ਜਿਹਦੇ ਦੇ ਨਾਲ ਪਰਮਾਨੈਂਟਲੀ ਸਾਡੇ ਜਿਹੜੇ ਬਿਜ਼ਨਸਿਸ ਆ ਉਹਨੂੰ ਕੰਪੈਰੀਟਿਵ ਐਜ ਮਿਲੇ। ਤੇ ਇਸੇ ਕਰਕੇ ਇਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਜੀ। ਇਸੇ ਕਰਕੇ ਜਿਹੜੀਆਂ ਸਾਡੀਆਂ ਜਿੱਦਾਂ ਸੂਫੀਆ ਉਹਨਾਂ ਨੇ ਕਿਹਾ ਵੀ 95% ਆਫ ਦ ਜੌਬਸ ਸਾਡੀਆਂ ਵਾਪਸ ਆ ਗਈਆਂ। ਪਰ ਕਿ ਜਦੋਂ ਕਿ ਇੰਗਲੈਂਡ ਦੇ ਵਿੱਚ ਤਕਰੀਬਨ 34% ਦੇ ਨੇੜੇ ਤੇੜੇ ਆਈਆਂ, ਜਦੋਂ US ਦੇ ਵਿੱਚ 12% ਦੇ ਨੇੜੇ ਤੇੜੇ ਆਈਆਂ, ਜਾਪਾਨ ਦੇ ਵਿੱਚ 14% ਦੇ ਨੇੜੇ ਤੇੜੇ ਆਈਆਂ। ਇਸ ਕਰਕੇ ਜੀ ਸਾਡੀ ਇਕਨੋਮੀ ਨੇ ਕੰਪੈਰੀਟਿਵਲੀ ਬਾਕੀ ਇਕਨੋਮੀਜ਼ ਦੇ ਮੁਤਾਬਕ ਕਾਫੀ ਠੀਕ ਰਹੀ ਹੈ ਜੀ। ਤੁਸੀਂ ਕੀ ਕਹਿਣਾ ਚਾਹੋਗੇ ਕਿ ਆਮ ਵਿਅਕਤੀ ਇਹ ਮਹਿਸੂਸ ਕਰਦਾ ਹੈ ਕਿ ਤੁਹਾਡੀ ਜਿਹੜੀ ਗਵਰਨਮੈਂਟ ਹੈ HST ਨੂੰ ਲਿਆ ਕੇ ਤੇ ਇਹ ਜੋ ਬਿਜ਼ਨਸ ਕਮਿਊਨਿਟੀ ਹੈ, ਵਪਾਰੀ ਵਰਗ ਹੈ, ਉਹਨਾਂ ਦੀ ਜ਼ਿਆਦਾ ਮਦਦ ਕਰ ਰਹੀ ਹੈ? ਦੇਖੋ ਜੀ, ਮੈਂ ਸਮਝਦਾ ਵੀ ਜਦੋਂ ਤੱਕ ਇਕਨੋਮੀ ਠੀਕ ਨਹੀਂ ਹੁੰਦੀ, ਜਿਹੜਾ ਆਰਡੀਨਰੀ ਪਰਸਨ ਆ ਉਹਦੀ ਲਾਈਫ ਠੀਕ ਨਹੀਂ ਹੁੰਦੀ। ਜੇ ਤੁਹਾਡੇ ਕੋਲ ਕੋਈ ਜੌਬਸ ਨਹੀਂ ਹਨ, US ਦੇ ਵਿੱਚ ਜਾ ਕੇ ਦੇਖ ਲਓ, ਕੋਈ ਜੌਬਸ ਹੀ ਹੈ ਨਹੀਂ, ਤੇ ਆਰਡੀਨਰੀ ਪਰਸਨ ਜੇ ਉੱਥੇ ਨਾ ਵੀ ਟੈਕਸ ਹੋਵੇ ਤਾਂ ਵੀ ਉਹਦੀ ਲਾਈਫ ਠੀਕ ਨਹੀਂ ਹੈਗੀ। ਇਸ ਕਰਕੇ ਜ਼ਰੂਰੀ ਹੈ ਜੀ ਵੀ ਜੌਬਸ ਕ੍ਰੀਏਟ ਕੀਤੀਆਂ ਜਾਣ। ਜੌਬਸ ਉਦੋਂ ਹੀ ਕ੍ਰੀਏਟ ਹੋ ਸਕਦੀਆਂ ਜਦੋਂ ਕਿ ਇੰਟਰਨੈਸ਼ਨਲੀ ਤੁਸੀਂ ਕੰਪੈਰੀਟਿਵ ਹੋਵੋ। ਤੇ ਮੈਂ ਇਹਦੇ ਬਾਰੇ ਇਹ ਵੀ ਕਹਿਣਾ ਚਾਹੁੰਦਾ ਜੀ ਵੀ ਦੇਖੋ 95% ਜੌਬਸ ਆ ਗਈਆਂ, ਹਾਲੇ ਵੀ 5% ਰਹਿੰਦੀਆਂ, ਪਰ ਸਾਨੂੰ ਹੋਰ ਜੌਬਸ ਕ੍ਰੀਏਟ ਕਰਨ ਦੀ ਲੋੜ ਹੈਗੀ ਆ। ਪਰ ਜੀ ਜਿਹੜਾ HST ਸੀਗਾ ਇਸ ਜਸਟ ਵਨ ਆਸਪੈਕਟ ਸਾਡੇ ਟੋਟਲ ਟੈਕਸ ਰਿਫਾਰਮ ਦਾ। ਜਿਹੜਾ ਦੂਜਾ ਆਸਪੈਕਟ ਸੀਗਾ ਇਨਕਮ ਟੈਕਸ ਰਿਡਕਸ਼ਨਸ ਦਾ ਜੀ। ਹੁਣ ਜਿਹੜਾ HST ਹੈ ਇਜ਼ ਅਬਾਊਟ $4 ਬਿਲੀਅਨ, ਜੇ ਅਸੀਂ ਸਮਝਦੇ ਹਾਂ ਵੀ ਇਹਦੇ ਨਾਲ ਬਿਜ਼ਨਸਿਸ ਨੂੰ ਬਚੂਗਾ। ਪਰ ਜਿਹੜੀ ਇਨਕਮ ਟੈਕਸ ਦੀ ਰਿਡਕਸ਼ਨ ਆ ਜੀ ਆਰਡੀਨਰੀ ਲੋਕਾਂ ਨੂੰ ਇਜ਼ ਅਬਾਊਟ $12 ਬਿਲੀਅਨ। $12 ਬਿਲੀਅਨ। ਅੱਛਾ, ਇਹ ਦੇਖੋ, ਇਹ ਜੋ ਆਮ ਵਰਕਰ ਹੈ ਨਾ, ਉਹ ਇਹ ਮਹਿਸੂਸ ਕਰਦਾ ਹੈ ਕਿ ਇਹ ਭੇਡਾਂ ਬੱਕਰੀਆਂ ਹੀ ਬਣ ਕੇ ਰਹਿ ਗਏ ਨੇ, ਕਿਉਂਕਿ ਬਿਜ਼ਨਸ ਕਮਿਊਨਿਟੀ ਦੀ ਸਰਕਾਰ ਖੁੱਲ੍ਹ ਕੇ ਮਦਦ ਕਰ ਰਹੀ ਹੈ ਤੇ ਬਿਜ਼ਨਸ ਓਨਰ ਜੋ ਹਨ ਇਹ ਵਰਕਰਸ ਨੂੰ ਕੋਈ ਬਹੁਤ ਚੰਗੀ ਤਰੀਕੇ ਦੇ ਨਾਲ ਡੀਲ ਕਰਨੋਂ ਹਟ ਗਏ ਆ। ਮੈਂ ਜੀ ਇਹ ਕਹਿਣਾ ਚਾਹੁੰਦਾ, ਦੇਖੋ ਪਹਿਲਾਂ ਤਾਂ 87% ਆਫ ਦੀ ਆਈਟਮਸ 83% ਆਫ ਦੀ ਆਈਟਮਸ ਆਰ ਐਗਜ਼ੈਕਟਲੀ treated the same way as before। ਅੱਛਾ, ਵੀ ਪਹਿਲਾਂ ਵੀ 8% ਪ੍ਰੋਵਿੰਸ਼ੀਅਲ ਟੈਕਸ ਲੱਗਦਾ ਸੀ, 5% GST ਲੱਗਦੀ ਸੀ ਤੇ ਟੋਟਲ 13% ਲੱਗਦਾ ਸੀ। ਤੇ ਪਰ ਹੁਣ 87% ਆਈਟਮਸ ਤੇ ਜੀ 13% ਲੱਗਦਾ, ਜਿਹੜਾ ਪਹਿਲਾਂ ਵੀ 13 ਲੱਗਦਾ ਸੀ। ਸਿਰਫ 17% ਆਈਟਮਸ ਆ ਜਿਹਦੇ ਉੱਤੇ ਟੈਕਸ ਥੋੜਾ ਵਧਿਆ। ਉਹਨੂੰ ਅਸੀਂ ਇਹ ਕਰਨ ਦੇ ਲਈ ਜੀ ਵੀ ਉਹਦਾ ਜਿਹੜਾ ਇੰਪੈਕਟ ਆ, ਕਿਉਂਕਿ ਇੰਪੈਕਟ ਤਾਂ ਹੁੰਦਾ ਹੀ ਆ ਜਦੋਂ ਟੈਕਸ ਥੋੜਾ ਬਹੁਤਾ ਵੱਧਦਾ, ਲੋਕਾਂ ਦੇ ਉੱਤੇ ਇਹਦਾ ਅਸਰ ਹੁੰਦਾ। ਉਹਦੇ ਲਈ ਦੋ ਗੱਲਾਂ ਕੀਤੀਆਂ ਜੀ। ਇੱਕ ਤਾਂ ਵੀ ਪਰਮਾਨੈਂਟਲੀ ਅਸੀਂ PST ਟੈਕਸ ਕ੍ਰੈਡਿਟ, ਤੁਸੀਂ ਉਹਨੂੰ ਕਹਿ ਲਓ, ਜਿਹੜਾ ਸੇਲਸ ਟੈਕਸ ਕ੍ਰੈਡਿਟ ਕਹਿੰਦੇ ਅਸੀਂ, ਉਹ ਦਿੱਤਾ $260 ਜਿਹੜੇ ਲੋ ਇਨਕਮ ਵਾਲੇ ਆ। ਠੀਕ ਹੈ। ਤੇ ਤਕਰੀਬਨ ਉਹ ਮੇਰੇ ਖਿਆਲ 3 or 4 ਇੰਸਟਾਲਮੈਂਟਸ ਰਾਈਟ, ਯੂ ਕੈਨ ਗੈਟ ਇਟ। ਦ ਸੈਕੰਡ ਇਜ਼ ਵੀ ਹੈਵ ਆਲਸੋ ਗਿਵਨ ਮਨੀ ਫॉर ਟ੍ਰਾਂਜੀਸ਼ਨ। ਠੀਕ ਹੈ। ਜੇ ਇਫ ਯੂਰ ਇਨਕਮ ਫੈਮਿਲੀ ਇਨਕਮ ਇਜ਼ ਲੈਸ ਦੈਨ 160,000 ਤੋਂ ਘੱਟ ਆ ਤੁਹਾਡੀ ਫੈਮਿਲੀ ਦੀ ਇਨਕਮ, ਤਾਂ ਤੁਹਾਨੂੰ $1,000 ਜਿਹੜਾ ਆ ਵਾਪਸ ਦੇਣਾ। $1,000 ਦਾ ਮਤਲਬ ਇਹ ਹੋਇਆ ਜੀ ਵੀ ਜੇ ਤੁਸੀਂ $12,500 ਹੋਰ ਖਰਚਦੇ ਆ ਆਈਟਮਸ ਦੇ ਉੱਤੇ, ਤਾਂ ਤੁਸੀਂ PST ਜਿਹੜਾ ਸੀਗਾ ਇਹ PST ਉਹ ਦੇਣਾ ਸੀਗਾ 1,000 ਦੇ ਨੇੜੇ। ਪਰ $12,500 ਜੀ ਕੋਈ ਮੇਜਰ ਆਈਟਮ ਹੋਵੇ ਤਾਂ ਤੁਸੀਂ ਖਰਚੋਗੇ। ਤੇ ਦੂਜਾ ਜੇ ਜਿਹੜਾ ਇੰਡੀਵਿਜੂਅਲ ਆ, ਜੇ ਉਹਦੀ ਇਨਕਮ 80,000 ਤੋਂ ਘੱਟ ਆ ਤਾਂ ਉਹਨੂੰ $300 ਮਿਲਦਾ। ਇਹਦਾ ਮਤਲਬ ਤੁਹਾਨੂੰ ਤਕਰੀਬਨ 3,000 ਤੋਂ ਉੱਤੇ ਜੇ ਤੁਸੀਂ ਪੈਸੇ ਖਰਚੋ ਕਿਸੇ ਚੀਜ਼ ਦੇ ਉੱਤੇ ਇੰਡੀਵਿਜੂਅਲ, ਤਾਂ ਉਹਨੇ 8% ਨਾਲ ਤੁਹਾਨੂੰ ਉਹਨੇ ਪੈਸੇ ਮਿਲਣੇ ਸੀਗੇ। ਇਸ ਕਰਕੇ ਜੀ ਗਵਰਨਮੈਂਟ ਹੈਜ਼ ਹੈਲਪਡ ਦੈਟ ਵੇ। ਪਰ ਦੂਜੇ ਪਾਸੇ ਜਿਹੜੀ ਇਨਕਮ ਟੈਕਸ ਆ ਨਾ, ਇਨਕਮ ਟੈਕਸ ਵੀ ਹੈਵ ਰਿਡਿਊਸਡ ਇਨਕਮ ਟੈਕਸ ਫਰਸਟ ਲੈਵਲ ਤੇ ਤਕਰੀਬਨ 17%। ਤੇ ਉਹਦੇ ਨਾਲ ਤਕਰੀਬਨ 93% ਆਫ ਦ ਟੋਟਲ people will get tax break। ਅੱਛਾ, ਉਹਦੀ ਕੋਈ ਗੱਲ ਨਹੀਂ ਕਰਦਾ ਜੀ ਵੀ ਤਾਂ HST ਦੀ ਕਈ ਵਾਰ ਅਸੀਂ ਗੱਲ ਕਰਦੇ ਹਾਂ ਅਜੇ, ਕਿਉਂਕਿ ਸ਼ੁਰੂ ਦੇ ਵਿੱਚ ਇਹ ਗੱਲਾਂ ਸਾਰੀਆਂ ਕੀਤੀਆਂ ਹੀ, ਲੋਕਾਂ ਨੂੰ ਕਈ ਵਾਰੀ ਐਜੂਕੇਟ ਕੀਤਿਆਂ ਹੀ ਸਾਰੀ ਗੱਲ ਦਾ ਪਤਾ ਲੱਗਦਾ ਹੈ। ਸੋ ਮਿਨਿਸਟਰ ਤੱਕਰ, ਆਨਰੇਬਲ ਮਿਨਿਸਟਰ ਹਰਿੰਦਰ ਤੱਕਰ ਸਾਡੇ ਪ੍ਰੋਗਰਾਮ ਦੇ ਵਿੱਚ, ਤੇ ਇਸ ਦੇ ਨਾਲ ਹੀ ਮਿਨਿਸਟਰ ਸੋਫੀਆ ਪ੍ਰੋਗਰਾਮ ਦੇ ਵਿੱਚ। ਸੋ ਮਿਨਿਸਟਰ ਸੋਫੀਆ, ਹਾਊ ਦਿਸ HST is going to affect the consumers? Well, in fact, it's good for consumers. When Minister Takar was talking about 83% of everything that we purchase has seen no change whatsoever. I have a great story to share with you. A friend of ours, family friend, called me up, George, and he said, Sophia, I can't believe it. I paid 13% on my brand new car. And I said, well, George, before your last car, did you pay GST? Yes, I paid GST. Did you pay PST? Yes, I did. So how much was GST? 5%.
PST, 8%. How much was that? 13%. Okay. So when I asked him, how much did you pay in HST? Is 13%. I think what's really important is the harmonization of the two taxes. There's been a little bit of lost in communication. The fact is that 83% of what we purchase hasn't seen no change whatsoever. So for consumers, that's really important for that message to go out. Minister, a lot of people ask this question, that Alberta can live without PST. Why Ontarians has to pay 8%? Well, you know, that's a great question, but again, very different provinces doing a lot of different things. When you look at our province, we are a large manufacturer, innovator. We have 13 million people who, you know, we innovate a lot. We've got a variety of different companies. The key for us is to be as much as we can competitive with our global partners. And that's who most of our exports go to the United States. We have to make sure we're competitive. This tax package is making us more competitive, and we're already seeing it in the job numbers. But look at gas, it's $1.20 now per liter. So Yes. if there's no PST, for example, or no HST, it could be 8 cents per liter cheaper. Right. What do you want to say about that? Well, again, 83% of everything we pay for, whether we go and buy our children clothes, where we buy diapers, where we buy books, 83% no change. 17% has seen a change. You know, we're not ever going back to what the world looked like. Okay. We're heading into, you know, it's been tough. We've had the worst recession that we've seen in a long, long time. This package it's a strong package to make stronger Ontario. All right. So you are also Minister for Seniors. How seniors are going to benefit from HST? Well, you know, that's a great question. And when it does come to seniors, we have a number of programs that will benefit seniors directly. For example, the personal income tax cuts. That is, we will see about $355 per family of lower income tax. That's 9 out of 10 people will see already an income tax cut as of January 1st of this year. But what we've done for seniors specifically is two things. One is the seniors homeowner property tax grant, and that used to be $250. We have doubled that to $500. But the key is that you have to file your taxes, because that grant, whether you pay taxes or not, you have to file your taxes so that you can get that grant. That's one of the items. The other thing we have is the energy and property tax credit, and to help seniors, it's about $1,025. But again, they get that when they make sure they file their taxes. ਲਓ ਜੀ, ਬੜਾ ਸਟਰੋਂਗ ਮੈਸੇਜ ਮਿਨਿਸਟਰ ਨੇ ਇਹ ਦਿੱਤਾ ਕਿ ਤੁਸੀਂ ਆਪਣਾ ਟੈਕਸ ਫਾਈਲ ਜ਼ਰੂਰ ਕਰੋ, ਤੁਹਾਡੀ ਕੋਈ ਇਨਕਮ ਹੈਗੀ ਹੈ ਕਿ ਨਹੀਂ ਹੈਗੀ ਹੈ, ਲੇਕਿਨ ਕਿ ਜਿਹੜੇ ਬੈਨੀਫਿਟ ਤੁਹਾਨੂੰ ਮਿਲਣੇ ਆ ਸਿਰਫ ਜੇ ਤੁਸੀਂ ਇਨਕਮ ਟੈਕਸ ਆਪਣਾ ਹਰ ਸਾਲ ਫਾਈਲ ਕਰੋਗੇ ਪ੍ਰੋਪਰਲੀ, ਤੇ ਤਾਂ ਹੀ ਉਸ ਦੇ ਬਾਰੇ ਕੋਈ ਨਾ ਕੋਈ ਫੈਸਲਾ ਹੋ ਸਕਦਾ ਕਿ ਤੁਹਾਨੂੰ ਕੁਝ ਬੈਨੀਫਿਟ ਮਿਲ ਸਕਦਾ ਹੈ ਕਿ ਨਹੀਂ। ਮਿਨਿਸਟਰ ਸੋਫੀਆ ਅੱਜ ਦੇ ਪ੍ਰੋਗਰਾਮ ਦੇ ਵਿੱਚ, ਤੇ ਆਨਰੇਬਲ ਮਿਨਿਸਟਰ ਹਰਿੰਦਰ ਤੱਖਰ ਵੀ। ਸੋ ਵਨ ਮੋਰ ਕੁਐਸਚਨ ਐਂਡ ਦੈਨ ਵੀ ਵਿਲ ਗਿਵ ਅ ਚਾਂਸ ਟੂ ਆਵਰ ਆਡੀਅੰਸ। ਯੂ ਕੈਨ ਕਾਲ, ਤੁਸੀਂ ਫੋਨ ਕਰ ਸਕਦੇ ਹੋ, ਪ੍ਰੋਗਰਾਮ 'ਚ ਸ਼ਾਮਲ ਹੋ ਸਕਦੇ ਹੋ। 416 741 9600 ਟੈਲੀਫੋਨ ਨੰਬਰ ਹੈ। ਸੋ Conservative Party is criticizing, they don't like HST, and what you want to, you know, Tim Hodek, you hear what he says. He says he can reduce 1%, but if that's going to help, we don't know. So you want to say something? Well, what I can say first is the PC Conservatives have said, the PC Ontario Conservatives have said they like it, then they don't like it, then they do like it. So I'm not sure where they stand today. But what I can tell you is if we were to decrease the HST by just 1%, that means that's $3 billion of cuts. So my question is to you and to the Conservative leaders, where do you want to cut $3 billion? In healthcare, in our education system, in our roads, in our bridges? $3 billion in tax cuts. That's in cuts. That's not a good sign. ਅੱਛਾ ਜੀ, ਸਤਪਾਲ ਜੀ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਬਈ ਜਿਹੜੀ ਇੰਟੀਰੀਅਰ ਦੀ ਪੀਸੀ ਪਾਰਟੀ ਆ ਹੈਜ਼ ਫਲਿਪ ਫਲॉप ਬਈ ਜਦੋਂ ਪਹਿਲਾਂ ਦੇ ਵਾਂਟਡ ਇਟ, ਨਾਓ ਦੇ ਡੋਨਟ ਵਾਂਟ ਇਟ। ਪਰ ਕੰਜ਼ਰਵੇਟਿਵ ਦੀ ਇਹਨਾਂ ਦੀ ਜਿਹੜੀ ਫੈਡਰਲ ਪਾਰਟੀ ਆ, ਦੇ ਗਿਵ ਅਸ $4.3 billion ਐਕਚੁਅਲੀ ਟੂ ਇੰਪਲੀਮੈਂਟ HST, ਕਿਉਂਕਿ ਦੇ ਥਿੰਕ ਇਟਸ ਇੰਪੋਰਟੈਂਟ ਫॉर ਅਸ as Ontarians and also as Canadian to make sure that our businesses, people become competitive. ਜਿਨ੍ਹਾਂ ਜੀ ਹੁਣ ਆਪਣੀ ਜਿਹੜੀ ਮੋਸਟਲੀ ਆਪਣੇ ਬੰਦੇ ਆ ਇਹ ਟਰੱਕਿੰਗ ਇੰਡਸਟਰੀ ਦੇ ਵਿੱਚ ਆ। ਹੁਣ ਤੁਸੀਂ ਗੈਸ ਦੀ ਗੱਲ ਕੀਤੀ ਸੀ, ਹੁਣ ਗੈਸ ਦੇ ਵਿੱਚ ਜੇ ਟੈਕਸ ਲੱਗਦਾ, ਜਿਹੜਾ HST ਲੱਗਦਾ, ਹੁਣ ਉਹ ਕਲੇਮ ਕਰ ਸਕਦੇ ਜੀ ਉਹ ਬੈਕ। ਅੱਛਾ ਜੀ,
ਰਾਈਟ। ਤੇ ਇਸ ਕਰਕੇ ਉਹਨਾਂ ਦੀ ਜਿਹੜੀ ਕਾਸਟ ਆ ਅੱਗੇ ਨਾਲੋਂ ਵੀ ਪਹਿਲੇ ਨਾਲੋਂ ਵੀ ਘਟ ਜਾਊਗੀ, ਕਿਉਂਕਿ ਨਾਓ ਦੇ ਕੈਨ ਕਲੇਮ ਬੈਕ ਜਿਹੜਾ HST ਪਹਿਲਾਂ ਸੀਗਾ। ਠੀਕ ਹੈ ਜੀ। ਅੱਛਾ, ਇਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੀ ਜੋ HST ਹੈ ਇਹ ਓਨਟਾਰੀਓ ਦੇ ਨਾਲ ਹੀ ਆਈ, ਉੱਥੇ ਕਾਫੀ ਵੱਡਾ ਰੌਲਾ ਪਿਆ, ਇੱਥੋਂ ਤੱਕ ਕਿ ਚੀਫ ਮਿਨਿਸਟਰ ਨੂੰ ਜਾਣਾ ਪਿਆ। ਸੋ ਕ੍ਰਿਸਟੀ ਕਲਾਰਕ ਕੱਲ੍ਹ ਜੋ ਹਨ ਇਹ ਲਿਬਰਲ ਪਾਰਟੀ ਦੇ ਲੀਡਰ ਉੱਥੇ ਚੁਣੇ ਗਏ ਨੇ, ਉਹ ਉੱਥੋਂ ਦੇ ਅਗਲੇ ਚੀਫ ਮਿਨਿਸਟਰ ਹੋਣਗੇ। 17 ਸਾਲ ਤੋਂ ਲਿਬਰਲ ਪਾਰਟੀ ਨੂੰ ਲੀਡ ਕਰ ਰਹੇ ਸਨ ਗੋਰਡਨ ਕੈਂਪਬੈਲ, ਉਹਨਾਂ ਨੂੰ ਜਾਣਾ ਪੈ ਗਿਆ HST ਕਰਕੇ ਹੀ। ਤੇ ਹੁਣ ਕ੍ਰਿਸਟੀ ਕਲਾਰਕ ਨੇ ਵੀ ਕਿਹਾ 31 ਮਾਰਚ ਤੋਂ ਪਹਿਲਾਂ ਇੱਕ ਵਾਰ ਇਸ ਨੂੰ ਫੇਰ ਡਿਸਕਸ ਕੀਤਾ ਜਾਏਗਾ ਵਿਧਾਨ ਸਭਾ ਦੇ ਵਿੱਚ, ਤੇ 24 ਸਤੰਬਰ ਨੂੰ ਜੋ ਹੈ ਉੱਥੇ ਰੈਫਰੈਂਡਮ ਵੀ ਹੋਣਾ ਕਿ HST ਰੱਖਣੀ ਹੈ ਕਿ ਦੁਬਾਰਾ ਫਿਰ PST ਲਿਆਉਣੀ ਹੈ। ਇਹਦੇ ਬਾਰੇ ਕੀ ਖਿਆਲ ਹੈ? ਓਨਟਾਰੀਓ 'ਚ ਵੈਸੇ ਖਾਮੋਸ਼ੀ ਹੈ। ਇਹਦੇ ਦੋ ਕਾਰਨ ਆ ਜੀ। ਇੱਕ ਤਾਂ ਵੀ ਸਾਡੇ ਜਿਹੜੇ ਪ੍ਰੀਮੀਅਰ ਸੀਗੇ ਹੀ ਸਟਾਰਟ ਟਾਕਿੰਗ ਅਬਾਊਟ HST ਵੇ ਬਿਫੋਰ ਇੰਪਲੀਮੈਂਟੇਸ਼ਨ, ਤੇ ਅਸੀਂ ਕੋਈ ਮਤਲਬ ਇਹਦੇ ਬਾਰੇ ਕਾਫੀ ਗੱਲ ਕਰਦੇ ਰਹੇ ਜੀ। ਮੈਂ ਤਾਂ ਇੱਥੇ TV ਦੇ ਪ੍ਰੋਗਰਾਮ 'ਤੇ ਵੀ ਆ ਕੇ ਗੱਲ ਕਰਦੇ ਰਹੇ, ਉਹਨਾਂ ਨੇ ਬਾਹਰ ਜਾ ਕੇ ਵੀ ਦੱਸਦਾ ਕਿਉਂਕਿ ਸਾਨੂੰ HST ਕਿਉਂ ਇੰਪੋਰਟੈਂਟ ਆ ਇੰਪਲੀਮੈਂਟ ਕਰਨਾ। ਤੇ BC ਦੇ ਵਿੱਚ ਮੇਰੇ ਖਿਆਲ ਇਹ ਹੋਇਆ ਜੀ ਵੀ ਪਹਿਲਾਂ ਤਾਂ ਉਹਨਾਂ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ ਸੀ। ਅੱਛਾ ਜੀ। ਇਲੈਕਸ਼ਨ ਤੋਂ ਬਾਅਦ ਇੱਕਦਮ ਉਹਨਾਂ ਨੇ ਇੰਪਲੀਮੈਂਟ ਕਰ ਦਿੱਤਾ, ਕੋਈ ਉਹਨਾਂ ਨੇ ਡਿਸਕਸ਼ਨ ਨਹੀਂ ਕੀਤੀ, ਕੋਈ ਕਿਸੇ ਨੂੰ ਨਹੀਂ ਦੱਸਿਆ, ਇਸ ਕਰਕੇ ਉੱਥੇ ਥੋੜ੍ਹਾ ਜਿਹਾ ਇਹਦੇ ਬਾਰੇ ਰੌਲਾ ਪੈ ਗਿਆ ਸੀਗਾ। ਤੇ ਪਰ ਮੈਂ ਸਮਝਦਾ ਜੀ ਦੇਖੋ, ਜੇ ਹੁਣ ਖਾਸ ਤੌਰ 'ਤੇ ਓਨਟਾਰੀਓ ਦੇ ਵਿੱਚ ਜਿਹੜੀ ਸਾਡੀ ਇਕਨੋਮੀ ਆ ਉਹ ਕਾਫੀ ਮਤਲਬ ਰਿਸੈਸ਼ਨ ਤੋਂ ਬਾਅਦ ਹੈਜ਼ ਡਨ ਕੁਆਇਟ ਵੈਲ। ਉਹਦੇ ਕਈ ਕਾਰਨ ਇਹੀ ਕਾਰਨ ਆ ਕਿਉਂਕਿ ਸਾਡੇ ਜਿਹੜੇ ਇਨਕਮ ਟੈਕਸ ਦੀ ਸਟਰਕਚਰ ਆ ਇਹੋ ਜਿਹੀ ਹੋ ਗਈ ਆ ਕਿ ਇਟ ਇਜ਼ ਮੱਚ ਕੰਪੈਰੀਟਿਵ ਵਿਦ ਜਿਹੜੇ ਪ੍ਰੋਵਿੰਸਿਸ ਦੇ ਨਾਲ ਜਾਂ ਸਟੇਟਸ ਦੇ ਨਾਲ ਅਸੀਂ ਕੰਪੀਟ ਕਰਦੇ ਹਾਂ। ਜੇ ਤੁਸੀਂ ਇਹੋ ਜਿਹੀ ਸਟਰਕਚਰ ਨਹੀਂ ਬਣਾਉਂਦੇ ਤਾਂ ਮੇਰੇ ਖਿਆਲ ਜੀ ਜਿਹੜੀ ਫਿਰ ਮਤਲਬ ਜਿਹੜਾ ਬਿਜ਼ਨਸਮੈਨ ਆ ਅੱਜ ਕੱਲ੍ਹ ਬਿਜ਼ਨਸਮੈਨ ਤਾਂ ਜੀ ਇਟਸ ਗਲੋਬਲ ਇਕਨੋਮੀ, ਯੂ ਕੈਨ ਮੂਵ ਐਨੀਵੇਅਰ ਯੂ ਵਾਂਟ, ਰਾਈਟ। ਵੀ ਮਤਲਬ ਤੁਹਾਨੂੰ ਕੋਈ ਜ਼ਰੂਰ ਇੰਟੀਰੀਅਰ ਦੇ ਵਿੱਚ ਨਹੀਂ ਜਾਂ ਕੁਬੈਕ ਦੇ ਵਿੱਚ ਨਹੀਂ ਜਾਂ BC ਦੇ ਵਿੱਚ ਨਹੀਂ, ਯੂ ਕੈਨ ਮੂਵ ਟੂ ਮਿਸ਼ੀਗਨ, ਯੂ ਕੈਨ ਮੂਵ ਐਨੀਵੇਅਰ ਵਾਂਟ। So you have to make sure that the business people are competitive. If the business people are not competitive, we won't be able to keep them here, right? If we don't keep them here, there will be no jobs left. And if there are no jobs, yeah, whether we have HST or not HST, right? You won't be able to afford anything. So if you believe that Ontarians were better educated, but if we see recent surveys that federal conservative is going to lead all other parties, so is it going to affect your party? Well, I think that my emphasis of what we do each and every day is try and make life better for Ontarians, and we have done that by introducing a comprehensive tax package, a package that's good for families, that's good for businesses, that's good to build a strong economy. And when we were talking about BC, I want BC to I want them to grow and prosper. The fact is that everything we've done for the HST and the comprehensive tax package in Ontario, every dollar that the federal government gave us went back to the people of Ontario. Every single penny and through more. through the transition benefit checks. So we are on the right track, and we see it by the jobs that we've already recovered. For example, if there is a referendum in British Columbia and people decide no, we don't want to do this HST, we want to go back to PST, is it also possible in Ontario in the future to go back to PST if people don't like it? I think we are on the road to a very prosperous road. I'd say that we're well ahead of the game, and I'm hoping that people will see that. ਤੇ ਲਓ ਜੀ, ਫਿਰ ਅਸੀਂ ਤੁਹਾਨੂੰ ਮੌਕਾ ਦਿੰਦੇ ਹਾਂ ਮਿਨਿਸਟਰ ਸੋਫੀਆ ਅੱਜ ਦੇ ਪ੍ਰੋਗਰਾਮ ਦੇ ਵਿੱਚ, ਜੋ ਕਿ ਕੈਬਨਿਟ ਮਿਨਿਸਟਰ ਨੇ, ਮਿਨਿਸਟਰ ਆਫ ਰੈਵਨਿਊ ਐਂਡ ਸੀਨੀਅਰਸ, ਤੇ ਇਸ ਦੇ ਨਾਲ ਹੀ ਆਨਰੇਬਲ ਹਰਿੰਦਰ ਤੱਖੜ ਪ੍ਰੋਗਰਾਮ ਦੇ ਵਿੱਚ, ਜੋ ਕਿ ਮਿਨਿਸਟਰ ਆਫ ਗਵਰਨਮੈਂਟ ਸਰਵਿਸਿਜ਼ ਓਨਟਾਰੀਓ ਹਨ। 416 748 9600 ਟੈਲੀਫੋਨ ਨੰਬਰ। ਇਸ ਤੁਹਾਨੂੰ ਬੇਨਤੀ ਕਰਦੇ ਹਾਂ ਕਿ HST ਬਾਰੇ ਜਾਂ ਹੋਰ ਇਸ ਦੇ ਨਾਲ ਹੀ ਤੁਹਾਡੇ ਮਨ 'ਚ ਕੋਈ ਸਵਾਲ ਹੋ ਸਕਦਾ, ਇਹਨਾਂ ਦੋਨਾਂ ਸ਼ਖਸੀਅਤਾਂ ਨੂੰ ਤੁਸੀਂ ਪੁੱਛਣਾ ਚਾਹੁੰਦੇ ਹੋਵੋ, ਜੀ ਆਇਆਂ ਨੂੰ ਪ੍ਰੋਗਰਾਮ 'ਚ ਸ਼ਾਮਲ ਹੋ ਸਕਦੇ ਹੋ। ਤੇ ਇਹਨਾਂ ਦੋਨਾਂ ਹੀ ਸ਼ਖਸੀਅਤਾਂ ਦਾ ਬੜਾ ਮਾਣ ਸਤਿਕਾਰ ਬਹਾਲ ਰੱਖਦੇ ਹੋਏ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਅੱਗੇ ਚੱਲਾਂਗੇ। ਅਸੀਂ ਮਿਨਿਸਟਰ ਸੋਫੀਆ ਤੇ ਮਿਨਿਸਟਰ ਹਰਿੰਦਰ ਤੱਖਰ ਨੂੰ ਤੁਹਾਡੀ ਸੇਵਾ ਦੇ ਵਿੱਚ ਪੇਸ਼ ਕਰ ਰਹੇ ਹਾਂ ਅੱਜ ਦੇ ਪੱਖ ਦੇ ਮਸਲੇ ਪ੍ਰੋਗਰਾਮ ਦੇ ਵਿੱਚ। ਸਾਰੀਆਂ ਲਾਈਨਾਂ ਤੇ ਤੁਸੀਂ ਆਏ ਹੋਏ ਹੋ, ਤੇ ਦੇਖਦੇ ਹਾਂ ਸਾਡੇ ਨਾਲ ਪਹਿਲੇ ਕਾਲਰ ਕੌਣ ਨੇ ਤੇ ਕੀ ਕਹਿਣਾ ਚਾਹੁੰਦੇ ਨੇ। ਸੁਰ ਸਾਗਰ ਜੀ, ਹੈਲੋ। ਜੌਲ ਸਾਹਿਬ ਜੀ, Honorable Takkar Saab, Honorable Madam Sophia, and all the viewers of Sursagar radio and television. जी हाँ, सत श्री अकाल, नमस्कार, आदाब. सत श्री अकाल जी. Just now Madam Sophia said that we are going to, Takkar Saab, thank you. We are going to create 600,000 jobs. जी. But at the end said in 10 years. What is the ratio of per year, which is negligible? Right now, this government, whatsoever has done, nothing good for the people. Achha. Okay. Look at the utility bills.
they are gone 1.5 times in last 1 or 2 years. And jobs are getting down and down, Okay. and people are having hard time to pay their bills. Okay. And this government right now in Ontario has implemented this HST. I don't think people liked it. Okay, You will Kamal see Singh the ji, result in we very have to soon keep in brief, future. keep in brief. Thank you so very much. Thank you very much, And Kamal Singh ji. just one Ji. second more, Johal sahab. Yes, please. I would like to suggest that this government has to change their venue and way of working on it. Otherwise, next time they are not in power. Thank you very much. Thank you very much. So, Minister Sophia, you heard what the gentleman, Mr. Kamal Singh, said. Yes, So yes. you Well, want to respond? I thank very much for the question. And you know, when we talk about the 600,000 jobs, we're also talking about $47 billion in new investment. And if you want to take a look at some of the investment, you can look in my own home community, which has a very large steel mill called ArcelorMittal Dofasco. Now, ArcelorMittal Dofasco, Mr. Mittal, in fact, was down just a couple of weeks ago, and he invested an additional $253 million in the Hamilton plant. Oh, okay. On top of that, during the press conference, the president of Dofasco went on air to say that this investment came to Hamilton, to Ontario, because our tax package makes sense. So that, in turn, we have 5,000 men and women who work at that wonderful steel plant. What happens is those jobs are still there because Dofasco is doing well. So that is how we look at the tax package, and we're seeing investment. This is not an easy road, but the fact is we're getting out of a recession. We have to build the future. To build the future, that's why we're investing in a tax package. ਮਿਨਿਸਟਰ ਹਰਿੰਦਰ ਤੱਕਰ ਇਹਨਾਂ ਨੇ ਇੱਕ ਬਹੁਤ ਵਧੀਆ ਮੁੱਦਾ ਉਠਾਇਆ ਕਿ ਬਿਜਲੀ ਦੇ ਬਿੱਲ ਲਗਾਤਾਰ ਮਹਿੰਗੇ ਹੋ ਰਹੇ ਆ, ਲੋਕਾਂ ਦੀ ਆਮਦਨ ਨਹੀਂ ਵਧ ਰਹੀ, ਲੋਕ ਬੜੇ ਨਿਰਾਸ਼ ਨੇ। ਸੋ ਜੇ ਤੁਸੀਂ ਕੁਝ ਨਾ ਕੀਤਾ ਤਾਂ ਤੁਹਾਡੀ ਪਾਰਟੀ ਨੇ ਅੱਗੋਂ ਚੋਣਾਂ ਨਹੀਂ ਜਿੱਤਣੀਆਂ। 6 ਅਕਤੂਬਰ ਨੂੰ ਇਸੇ ਸਾਲ ਚੋਣਾਂ ਨੇ। ਹਾਂਜੀ, ਕੀ ਗੱਲ? ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦਾ ਜੀ, ਦੇਖੋ 2002 ਦੇ ਵਿੱਚ ਜੇ ਇਹਨਾਂ ਨੂੰ ਥੋੜ੍ਹਾ ਬਹੁਤਾ ਯਾਦ ਹੋਵੇ ਤੇ ਉਦੋਂ ਬਰਾਊਨ ਨੋਟਸ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਜੀ। ਹਾਂਜੀ, ਕਈ ਵਾਰ ਬਿਜਲੀ ਆਉਂਦੀ ਵੀ ਨਹੀਂ ਸੀਗੀ। ਦੈਟ ਵਾਜ਼ ਦਾ ਫਰਸਟ ਟਾਈਮ ਐਵਰ ਇਟ ਹੈਪਨਡ ਇਨ ਇੰਟੀਰੀਅਰ ਵੀ ਇੱਥੇ ਵੀ ਬਿਜਲੀ ਨਹੀਂ ਮਿਲਦੀ ਇੰਡੀਆ ਵਾਂਗਰ। ਹਾਂਜੀ। ਇਸ ਕਰਕੇ ਜੀ ਇਹ ਜਿਹੜੀ ਮਤਲਬ ਇਲੈਕਟ੍ਰੀਸਿਟੀ ਸੀ ਉਸ ਫੀਲਡ ਦੇ ਵਿੱਚ ਬਹੁਤ ਚਿਰਾਂ ਤੋਂ ਕਿਸੇ ਗਵਰਨਮੈਂਟ ਨੇ ਇਨਵੈਸਟਮੈਂਟ ਨਹੀਂ ਸੀ ਕੀਤੀ। ਠੀਕ ਹੈ। ਜਦੋਂ ਵੀ ਤੁਸੀਂ ਕਿਸੇ ਇਨਫਰਾਸਟ੍ਰਕਚਰ ਦੇ ਵਿੱਚ ਇਨਵੈਸਟਮੈਂਟ ਕਰਦੇ ਆ ਜੀ, ਉਹਦੀ ਤੁਹਾਡੀ ਕਾਸਟ ਤਾਂ ਜ਼ਰੂਰ ਵੱਧਦੀ ਆ। ਤੇ ਦੂਸਰਾ ਇਹ ਆ ਜੀ ਵੀ ਇਟ ਇਜ਼ ਇੰਪੋਰਟੈਂਟ ਸਾਡੇ ਬੱਚਿਆਂ ਦੇ ਲਈ, ਉਹ ਤੋਂ ਸਾਡੇ ਗ੍ਰੈਂਡ ਕਿਡਸ ਦੇ ਲਈ ਵੀ ਜਿਹੜਾ ਵੀ ਇਨਵਾਇਰਨਮੈਂਟ ਆ ਉਹ ਕਲੀਨ ਹੋਵੇ। ਤੇ ਸਾਡੀ ਗਵਰਨਮੈਂਟ ਨੇ ਪੁੱਟ ਐਮਫੇਸਿਸ ਔਨ ਕਲੀਨ ਐਨਰਜੀ ਵੀ ਜੇ ਹੁਣ ਬਿਲਡ ਕਰਨੀ ਆ ਤਾਂ ਕਲੀਨ ਐਨਰਜੀ ਕਰੋ। ਤੇ ਅਸੀਂ ਇਹ ਵੀ ਦੇਖਿਆ ਸੀਗਾ ਜੀ ਆ ਨਿਊਕਲੀਅਰ ਦੇ ਉੱਤੇ ਵੀ ਗॉट ਸਮ ਕੋਟਸ ਬਟ ਵੈਰੀ ਵੈਰੀ ਐਕਸਪੈਂਸਿਵ। ਜਿਹੜੀ ਚੀਪ ਇਲੈਕਟ੍ਰੀਸਿਟੀ ਆ ਜੀ ਉਹ ਤਾਂ ਹਾਈਡਰੋ ਦੀ ਇਲੈਕਟ੍ਰੀਸਿਟੀ ਆ, ਪਰ ਜਿਹੜੀ ਦੂਸਰੀ ਸਾਰੀ ਇਲੈਕਟ੍ਰੀਸਿਟੀ ਉਹ ਤਾਂ ਐਕਸਪੈਂਸਿਵ ਇਲੈਕਟ੍ਰੀਸਿਟੀ ਹੈ, ਉਹਦੇ ਨਾਲ ਰੇਟਸ ਤੇ ਵਧੂਗੇ। ਐਂਡ ਵੀ ਰੀਅਲਾਈਜ਼ ਜੀ ਵੀ ਇਹ ਜਿਹੜੇ ਰੇਟ ਆ ਉਹ ਬਹੁਤ ਵੱਧ ਰਹੇ ਆ। ਇਸੇ ਕਰਕੇ ਸਾਡੀ ਗਵਰਨਮੈਂਟ ਨੇ ਜੀ ਤਕਰੀਬਨ 10% ਗ੍ਰੀਨ ਐਨਰਜੀ ਦੀ ਰਿਬੇਟ ਦਿੱਤੀ। ਠੀਕ ਹੈ ਜੀ। ਉਹਦਾ ਮਤਲਬ ਇਹ ਸੀਗਾ ਵੀ ਜਿੰਨਾ ਵੀ ਤੁਹਾਡਾ ਟੋਟਲ ਬਿੱਲ ਆਉਂਦਾ ਉਹਦੇ ਵਿੱਚ ਬਿੱਲ ਦੇ ਵਿੱਚ GST ਵੀ ਇਨਕਲੂਡਡ ਆ ਤੇ ਸੌਰੀ PST HST ਵੀ ਇਨਕਲੂਡਡ ਆ। ਉਹਦੇ ਟੋਟਲ ਬਿੱਲ ਦੇ ਉੱਤੇ ਵੀ 10% ਤੁਹਾਨੂੰ ਆਫ ਦੇਣਾ ਫॉर ਦ ਨੈਕਸਟ 5 years। ਓਕੇ। ਤੇ ਇਹਦਾ ਮਤਲਬ ਇਹ ਹੋਇਆ ਜੀ ਵੀ ਜਿਹੜੀ NDP ਗਵਰਨਮੈਂਟ NDP ਦੀ ਪਾਰਟੀ ਉਹ ਚਾਹੁੰਦੀ ਸੀਗੀ ਜੀ ਵੀ ਤੁਸੀਂ ਜਿਹੜੇ ਆ HST ਇਹਦੇ ਉੱਤੇ ਹਟਾ ਦਿਓ, ਜਿਹੜਾ ਪ੍ਰੋਵਿੰਸ਼ੀਅਲ ਦਾ ਪੋਰਸ਼ਨ ਆ। ਜਿਹੜਾ ਪ੍ਰੋਵਿੰਸ਼ੀਅਲ ਦਾ ਪੋਰਸ਼ਨ ਆ ਜੀ HST ਦਾ 8% ਬਣਦਾ ਤੇ ਹੁਣ ਅਸੀਂ 10% ਰਿਬੇਟ ਦੇ ਦਿੱਤੀ ਆ। ਹੁਣ 10% ਰਿਬੇਟ ਐਕਚੁਅਲੀ ਸਿਰਫ 8% ਤੇ ਨਹੀਂ ਦਿੱਤੀ, ਸਗੋਂ 13% ਦੇ ਉੱਤੇ ਦੇ ਦਿੱਤੀ ਜੀ ਉਹ ਵੀ। ਤੇ ਇਹਦਾ ਮਤਲਬ ਜਿਹੜਾ 1.3% ਉਹ ਵੀ ਰਿਡਿਊਸ ਹੋ ਗਿਆ ਤੇ 10% ਦਾ ਜੋ ਸਾਡੇ ਤਕਰੀਬਨ 10% ਤੁਹਾਡੀ ਟੋਟਲ ਬਿੱਲ ਦੀ ਜਿਹੜੀ ਕਾਸਟ ਆ ਉਹ ਘਟ ਗਈ ਆ ਤੇ 5 ਸਾਲ ਇਹੀ ਰਹੂਗੀ ਜੀ। ਕੁਛ ਹੁਣ HST ਦਾ ਇਸ ਤਰੀਕੇ ਦਾ ਵੀ ਹਾਂਜੀ ਰੁਝਾਨ ਚੱਲਿਆ ਹੋਇਆ ਆਪਣੀ ਪ੍ਰੋਵਿੰਸ ਦੇ ਵਿੱਚ ਕਿ ਜਦੋਂ ਵੀ ਕੋਈ ਵਿਅਕਤੀ ਕੁਝ ਵੀ ਲੈਣ ਜਾਂਦਾ ਨਾ ਜੀ ਸਿੱਧਾ ਹੀ ਪ੍ਰਾਈਸ ਤੇ 13% HST। ਸੋ ਹੁਣ ਆਮ ਬੰਦੇ ਨੂੰ ਵਿਚਾਰੇ ਨੂੰ ਪਤਾ ਹੀ ਨਹੀਂ ਹੁੰਦਾ ਕਿ HST ਹੁਣ ਇਹ ਜਿਹੜੀ ਮੈਂ ਚੀਜ਼ ਲੈ ਰਿਹਾ ਤੇ ਲੱਗਣੀ ਵੀ ਹੈ ਕਿ ਨਹੀਂ ਲੱਗਣੀ ਹੈ। ਕਈ ਵਾਰੀ ਜਿਹੜੇ ਇਹ ਬਿਜ਼ਨਸ ਓਨਰ ਹੈ ਉਹ ਮਿਸਯੂਜ਼ ਵੀ ਕਰਦੇ ਆ, ਅੱਗੇ ਉਹ HST ਗਵਰਨਮੈਂਟ ਨੂੰ ਦਿੰਦੇ ਆ ਕਿ ਨਹੀਂ ਇਹ ਕੋਈ ਨਹੀਂ ਜਾਣਦਾ, ਪਰ ਉਹ ਗਾਹਕਾਂ ਕੋਲੋਂ ਲੈ ਜਾਂਦੇ। ਦੇਖੋ ਜਿਹੜਾ ਨਾ ਜੀ HST ਦਾ ਕਨਸੈਪਟ ਹੈ ਐਕਚੁਅਲੀ ਇਜ਼ ਵੈਰੀ ਈਜ਼ੀ ਕਨਸੈਪਟ ਵੀ ਇਹ 13% ਸਿੰਪਲੀ ਹੋ ਗਈ ਆ। ਹਾਂਜੀ। ਇੱਕ ਇਹਨਾਂ ਨੇ ਸੋਫੀਆ ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਦੇਖੋ
ਤੁਸੀਂ ਸ਼ੁਰੂ ਤੋਂ ਕਰੋ ਵੀ ਹੁਣ ਟੈਕਸ ਸਿਸਟਮ ਨੂੰ ਹੁਣ ਨਵਾਂ ਬਣਾਉਣਾ ਹੋਵੇ ਹਾਂਜੀ ਤਾਂ ਜਿਹੜਾ ਤੁਸੀਂ ਟੈਕਸ ਸਿਸਟਮ ਬਣਾਓਗੇ ਯੂ ਵਿਲ ਹੈਵ ਵਨ ਟੈਕਸ ਸਿਸਟਮ ਨਾ ਕਿ ਦੋ ਟੈਕਸ ਸਿਸਟਮ ਰਾਈਟ ਤੇ ਜਦੋਂ ਤੁਸੀਂ ਦੋ ਬਣਾ ਲੈਂਦੇ ਆ ਤਾਂ ਜਦੋਂ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਆ ਜੀ ਕੋਈ ਵੀ ਜਿਹੜੀ ਚੇਂਜ ਹੁੰਦੀ ਆ ਪੀਪਲ ਰੈਜ਼ਿਸਟ ਟੂ ਇਟ ਜੀ ਬਟ ਦਿਸ ਇਜ਼ ਦਾ ਰਾਈਟ ਚੇਂਜ ਰਾਈਟ ਇਸ ਕਰਕੇ ਆ ਜੀ ਕਿਉਂਕਿ ਇਸ ਇਜ਼ ਸਿੰਪਲ ਤੇ ਦੂਸਰਾ ਇਹ ਆ ਜੀ ਵੀ ਜਿਹੜੇ HST ਦੇ ਰੂਲਸ ਐਂਡ ਰੈਗੂਲੇਸ਼ਨ ਸੀਗੇ ਨਾ ਦੇ ਵਰ ਲਾਈਕ ਦੈਟ ਬਿਗ ਠੀਕ ਹੈ ਜੀ ਦੇ ਆਰ ਆਲ ਗਾਨ ਉਹ ਤੋਂ ਬਾਅਦ ਜੀ ਜਿੰਨੇ ਅਸੀਂ HST ਦੇ ਬੰਦੇ EMPLOY ਕਰਦੇ ਸੀ ਅਸੀਂ $100 ਮਿਲੀਅਨ ਤਾਂ ਉਹਨਾਂ ਦੀ ਸੇਵਿੰਗ ਹੋਈ ਆ ਗਵਰਨਮੈਂਟ ਨੂੰ ਕਿਉਂਕਿ ਵੀ ਡੋਂਟ ਹੈਵ ਦੋਜ਼ ਪੀਪਲ ਐਨੀਮੋਰ ਠੀਕ ਹੈ ਅੱਛਾ ਦੂਸਰਾ ਇਹ ਆ ਜੀ ਵੀ ਆਲਸੋ ਹੈਵ ਗਿਵਨ ਦਾ ਕਲੈਕਸ਼ਨ ਟੂ ਫੈਡਰਲ ਨੂੰ ਹੁਣ ਜਦੋਂ ਫੈਡਰਲ ਨੂੰ ਕਲੈਕਸ਼ਨ ਦਿੱਤੀ ਇਹਦਾ ਮਤਲਬ ਸਾਨੂੰ ਕਲੈਕਸ਼ਨ ਆਫੀਸਰ ਦੀ ਵੀ ਲੋੜ ਨਹੀਂ ਸੀਗੀ ਇਹਦਾ ਮਤਲਬ ਉਹਦੇ ਤੇ ਵੀ ਜਿਹੜੀਆਂ ਸੇਵਿੰਗਸ ਹੋਈਆਂ ਤੇ ਦੂਸਰਾ ਇਹ ਆ ਜੀ ਹੁਣ ਬਿਜ਼ਨਸ ਦੇ ਲਈ ਜਾਂ ਤੁਹਾਡੇ ਬਿਜ਼ਨਸ ਦੇ ਲਈ ਜੇ ਹੁਣ ਆਡੀਟਰ ਨੇ ਆਉਣਾ ਹੁਣ ਦੋ ਆਡੀਟਰ ਨਹੀਂ ਆਉਗੇ ਇੱਕ ਆਡੀਟਰ ਆਊਗਾ ਚੈੱਕ ਕਰਨ ਨੂੰ ਲਈ ਤੇ ਉਹਨੂੰ ਵੀ ਸਿੰਪਲੀਫਾਈ ਹੋ ਜਾਊਗਾ ਸੋ ਦੇयर ਆਰ ਸੋ ਮੈਨੀ ਐਡਵਾਂਟੇजेस ਤੇ ਕਈ ਵਾਰ ਬੰਦਾ ਰੀਅਲਾਈਜ਼ ਨਹੀਂ ਕਰਦਾ ਜੀ ਚਲੋ ਜੀ ਮਿਨਿਸਟਰ ਦੇ ਕਹਿਣ ਦਾ ਮਤਲਬ ਵੈਸੇ ਇਹ ਆ ਕਿ ਅਜੇ ਨਵੀਂ ਇਹ HST ਆਈ ਹੈ ਜਿਹੜੀ ਕਿ ਜ਼ਿਆਦਾ ਚੁੱਭਦੀ ਹੈ ਟੀਕੇ ਵਾਂਗੂ ਪਰ ਜਿਉਂ-ਜਿਉਂ ਸਮਾਂ ਗੁਜ਼ਰਦਾ ਜਾਊਗਾ 2-3 ਸਾਲ ਬਾਅਦ ਜੋ ਹੈ ਫਿਰ ਪ੍ਰੋਵਿੰਸ ਦੇ ਲੋਕ ਜ਼ਰੂਰ ਮਹਿਸੂਸ ਕਰਨ ਲੱਗਣਗੇ ਕਿ ਇਹ ਚੰਗਾ ਕਨਸੈਪਟ ਹੈ ਅਸੀਂ ਚੱਲਦੇ ਹਾਂ ਅੱਗੇ ਲਾਈਨਾਂ ਸਾਰੀਆਂ ਜਗਮਗਾ ਰਹੀਆਂ ਨੇ ਸੁਰ ਸਾਗਰ ਜੀ ਹੈਲੋ ਜੀ ਸਤਿ ਸ਼੍ਰੀ ਅਕਾਲ ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ ਜੀ ਬੋਲੋ ਹਾਂਜੀ ਜੀ ਬੋਲੋ ਕੀ ਸਵਾਲ ਹੈ ਮਿਨਿਸਟਰਸ ਨੂੰ ਬੋਲੋ ਸਰਦਾਰ ਸਾਹਿਬ ਹਾਂਜੀ ਸਵਾਲ ਮਿਨਿਸਟਰ ਸਾਹਿਬ ਨੇ ਮੇਰਾ ਇਹ ਆ ਹਾਂਜੀ ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛੋ ਵੀ ਜਿਹੜੇ ਏਜੰਸੀਆਂ ਲੁੱਟ ਰਹੀਆਂ ਨੇ ਆਪਣੇ ਵਰਕਰਾਂ ਨੂੰ ਹਾਂਜੀ ਉਹਨਾਂ ਬਾਰੇ ਇਹਨਾਂ ਦਾ ਕੀ ਖਿਆਲ ਆ ਠੀਕ ਹੈ ਜੀ ਪੁੱਛਦੇ ਹਾਂ ਜੀ ਦੂਜਾ ਬਹੁਤ ਮੇਰਾ ਮਿਹਰਬਾਨੀ। ਸਵਾਲ ਇਹਨਾਂ ਨੂੰ ਕੋਲੇ ਇਹ ਆ ਵੀ ਹਰ ਇੱਕ ਬਿੱਲ ਦੇ ਵਿੱਚ ਸਾਨੂੰ 50 ਜਾਂ $60 ਵੱਧ ਕੇ ਆਉਂਦੇ ਆ ਹਾਂ ਜੋਬਾਂ ਇਹਨਾਂ ਦੀਆਂ ਪਰਮਾਨੈਂਟ ਨੇ ਨਾ ਕਿ ਸਾਡੇ ਆਮ ਲੋਕਾਂ ਦੇ ਪਰਮਾਨੈਂਟ ਨੇ ਨਹੀਂ ਜੀ ਇਹਨਾਂ ਦੀਆਂ ਮੈਂ 4 ਸਾਰੀ ਸਾਲ ਲਈ ਉਮਰ ਲੇਬਰ ਨੂੰ ਵੋਟ ਦਿੱਤੀ ਆ ਹੁਣ ਇਹ ਸਾਰਿਆਂ ਨੂੰ ਲੋਲੀਪੌਪ ਦੇ ਕੇ ਆਪਦਾ ਆਪ ਫਿਰ ਇਹ ਵੋਟਾਂ ਦੇ ਤੋਂ ਮੂਹਰੇ ਆ ਰਹੇ ਨੇ ਓਕੇ ਅਸੀਂ ਬਹੁਤ ਦੁਖੀਆਂ ਲੇਬਰਲ ਤੋਂ ਹਰ ਇੱਕ ਬਿੱਲ ਦੇ ਮਗਰ 50-60 ਅਸੀਂ ਫਾਲਤੂ ਦਿੰਦੇ ਹਾਂ ਬਹੁਤ ਕਰਦੇ ਹਾਂ ਗੱਲ ਜੀ ਬਹੁਤ ਮਿਹਰਬਾਨੀ ਵੈਸੇ ਬਿਜਲੀ ਦੇ ਬਿੱਲ ਬਾਰੇ ਮਿਨਿਸਟਰ ਦੱਸ ਚੁੱਕੇ ਨੇ ਏਜੰਸੀਆਂ ਦਾ ਵੈਸੇ ਅੱਜ ਵਿਸ਼ਾ ਨਹੀਂ ਵਿਕ ਢਿੱਲੋਂ ਕਾਫੀ ਵਾਰ ਆਏ ਆ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਆਵਾਜ਼ ਇਹਦੇ ਖਿਲਾਫ ਉਠਾਈ ਹੈ ਤੇ ਏਜੰਸੀਆਂ ਵਾਲਾ ਮੁੱਦਾ ਅਸੀਂ ਫੇਰ ਕਿਤੇ ਐਡਰੈਸ ਕਰਾਂਗੇ ਅੱਜ ਅਸੀਂ HST ਦੇ ਮੁੱਦੇ ਤੇ ਖਾਸ ਤੌਰ ਤੇ ਆਨਰੇਬਲ ਮਿਨਿਸਟਰ ਸੋਫੀਆ ਤੇ ਆਨਰੇਬਲ ਮਿਨਿਸਟਰ ਹਰਿੰਦਰ ਤੱਖਰ ਜੀ ਨਾਲ ਪ੍ਰੋਗਰਾਮ 'ਚ ਗੱਲ ਕਰ ਰਹੇ ਹਾਂ ਫਿਰ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ ਇਹਨਾਂ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਐਕਚੁਅਲੀ ਏਜੰਸੀਜ਼ ਦਾ ਇਸ਼ੂ ਇਹਨਾਂ ਦਾ ਬਿਲਕੁਲ ਜਾਇਜ਼ ਇਸ਼ੂ ਆ ਸਾਡੀ ਗਵਰਨਮੈਂਟ ਨੇ ਇਹਦੇ ਵੱਲ ਕਾਫੀ ਧਿਆਨ ਦਿੱਤਾ ਕਿਉਂਕਿ ਇਹ ਸਭ ਤੋਂ ਪਹਿਲਾਂ ਇੰਟਰੋਡਿਊਸ ਐਕਚੁਅਲੀ ਜੀ ਇਹਨਾਂ ਨੇ ਵਿਕ ਢਿੱਲੋਂ ਉਹਨਾਂ ਨੇ ਕੀਤਾ ਸੀ ਐਂਡ ਹੀ ਡਿਜ਼ਰਵਸ ਆਲ ਦਾ ਕ੍ਰੈਡਿਟ ਫॉर ਦਿਸ ਤੇ ਉਹਦੇ ਲਈ ਕਾਫੀ ਚੇਂਜਸ ਕਰ ਦਿੱਤੀਆਂ ਜੀ ਪਰ ਦੇਖੋ ਅਖੀਰ ਦੇ ਵਿੱਚ ਜੀ ਲਾਈਕ ਬਿਜ਼ਨਸ ਇਜ਼ ਬਿਜ਼ਨਸ ਰਾਈਟ ਜੇ ਹੁਣ ਤੁਸੀਂ ਸਾਰਾ ਕੁਝ ਬਿਜ਼ਨਸ ਬੰਦ ਕਰ ਦੋਗੇ ਕਿਉਂਕਿ ਆਪਣੇ ਬੰਦੇ ਵੀ ਏਜੰਸੀ ਬਿਜ਼ਨਸ ਦੇ ਵਿੱਚ ਹੈਗੇ ਜੀ ਹੁਣ ਜੇ ਤੁਸੀਂ ਬਿਜ਼ਨਸ ਹੀ ਬੰਦ ਕਰ ਦਿੰਦੇ ਆ ਕਿੰਨੇ ਕੁ ਬਿਜ਼ਨਸ ਤੁਸੀਂ ਬੰਦ ਕਰ ਦੋਗੇ ਜੀ ਲਾਈਕ ਯੂ ਵਾਟ ਯੂ ਵਾਂਟ ਟੂ ਮੇਕ ਇਟ ਵੀ ਜਿਹੜੇ ਉਹਨਾਂ ਦੀਆਂ ਵਰਕਿੰਗ ਕੰਡੀਸ਼ਨਸ ਆ ਉਹ ਠੀਕ ਹੋਣ ਵੀ ਜਦੋਂ ਉਹ ਜੇ ਹੌਲੀਡੇਜ਼ ਤੇ ਕੰਮ ਕਰਦੇ ਆ ਉਹਨਾਂ ਨੂੰ ਹੌਲੀਡੇਜ਼ ਪੇ ਮਿਲੇ ਤਾਂ ਕਿ ਉਹ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਆ ਉਹੀ ਹੋਣ ਜਿਹੜੇ ਬਾਕੀ ਲੇਬਰ ਨੂੰ ਇਨਵੋਲਵ ਕਰਦੇ ਆ ਤੇ ਅਸੀਂ 7 ਵਾਰ ਮਿਨੀਮਮ ਵੇਜ ਵੀ ਵਧਾ ਦਿੱਤੀ ਆ ਜੀ ਮਤਲਬ ਫਰਸਟ ਸਾਡੇ 8 ਸਾਲਾਂ ਦੇ ਵਿੱਚ ਜੀ 7 ਵਾਰ ਮਿਨੀਮਮ ਵੇਜ ਵਧੀ ਆ ਪਹਿਲਾਂ ਕੰਜ਼ਰਵੇਟਿਵ ਗਵਰਨਮੈਂਟ ਦੇ ਥੱਲੇ 8 ਸਾਲਾਂ ਵਿੱਚ ਨੋ ਇਨਕਰੀਜ਼ ਪਰ ਕਹਿੰਦੇ ਲੋਕ ਜੀ ਕਿ ਮਹਿੰਗਾਈ ਉਹ ਤੋਂ ਕਈ ਗੁਣਾ ਵਧੀ ਹੈ ਜਿੰਨੀ ਕੁ ਵੇਜ ਵਧੀ ਆ ਉਹਦੇ ਨਾਲ ਕੋਈ ਬਹੁਤਾ ਫਾਇਦਾ ਨਹੀਂ ਹੋਇਆ ਪਰ ਫਿਰ ਵੀ ਮਿਨਿਸਟਰ ਸੋਫੀਆ ਡੂ ਯੂ ਵਾਂਟ ਟੂ ਸੇ ਸਮਥਿੰਗ ਅਬਾਊਟ employment agencies which allegedly are exploiting Ontarians? Employment agencies? Yes. Well, I think that that's a very good question. Of course, I'm hoping that that's not happening. We want to make sure that employment agencies run as best as possible. We do have Employment Ontario, which is the agency that helps Ontarians find jobs. There is a lot of information online, and I'm hoping that people will definitely go online and get some information. ਚਲੋ ਜੀ ਫਿਰ ਗਵਰਨਮੈਂਟ ਦੇ ਬਿਲਕੁਲ ਧਿਆਨ ਦੇ ਵਿੱਚ ਹੈ ਵਿਕ ਢਿੱਲੋਂ ਦੀ ਜਿਹਦੇ ਧਿਆਨ ਦੇ ਵਿੱਚ ਹੈ ਤੇ ਤੁਸੀਂ ਗਾਹੇ ਬਗਾਹੇ ਇਹਨਾਂ ਦੇ ਧਿਆਨ ਵਿੱਚ ਲਿਆਉਂਦੇ ਰਿਹਾ ਕਰੋ ਤਾਂ ਕਿ ਕੁਝ ਨਾ ਕੁਝ ਕਰਦੇ ਰਹਿਣ ਸੁਰ ਸਾਗਰ ਜੀ ਹੈਲੋ ਬੋਲੋ ਜੀ ਹੈਲੋ ਸਤਿ ਸ਼੍ਰੀ ਅਕਾਲ ਜੀ ਆਈ ਹੈਵ ਅ ਕੁਐਸਚਨ ਫॉर ਮਿਨਿਸਟਰ ਸੋਫੀਆ ਜੀ ਗੋ ਹੈਡ ਪਲੀਜ਼ this is regarding Ontario seniors. They have to wait 10 years before they can get pension. Can she help like move this issue somehow? I'm not sure, it might be federal issue, but
It is federal issue in fact, but Well, yeah, that's a great question, though. But yes, you are right. That is a federal issue. But what is really important to note is that if seniors, through their pension, do not have the maximum amount that they require, the provincial government does have a gains program where we match and make sure that seniors get extra money during their seniors years. ਆਲਰਾਈਟ ਜੀ, ਅਗੇਨ ਇਹਨਾਂ ਦਾ ਬੜਾ ਸਟਰੋਂਗ ਮੈਸੇਜ ਹੈ ਕਿ ਤੁਸੀਂ ਆਪਣਾ ਇਨਕਮ ਟੈਕਸ ਸਾਰੇ ਸੀਨੀਅਰਸ ਜ਼ਰੂਰ ਫਾਈਲ ਕਰਿਆ ਕਰੋ ਤਾਂ ਕਿ ਤੁਹਾਨੂੰ ਪ੍ਰੋਪਰ ਬੈਨੀਫਿਟ ਮਿਲ ਸਕਣ। ਸੁਰ ਸਾਗਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਭਾਈ ਸਾਹਿਬ ਜੀ। ਭਾਜੀ ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ, ਬੋਲੋ ਜੀ। ਅੱਛਾ ਭਾਜੀ, ਦੇਖੋ ਇੱਥੇ ਅੰਟਾਰੀਓ ਦੇ ਵਿੱਚ ਦੱਸੋ, ਤੁਸੀਂ ਆਪੇ ਦੱਸੋ, ਇੰਸ਼ੋਰੈਂਸਾਂ ਕਿੰਨੀਆਂ ਵਧੀਆਂ ਆ। ਇਸ ਗਵਰਨਮੈਂਟ ਨੇ ਇੰਸ਼ੋਰੈਂਸਾਂ ਕਿੰਨੀਆਂ ਵਧਾਈਆਂ। ਇਸ ਗਵਰਨਮੈਂਟ ਨੇ ਹੁਣ ਤੁਸੀਂ ਗੈਸ ਹੀ ਲਾ ਲਓ ਹੁਣ, ਹੈ ਨਾ, ਕੋਈ ਮਤਲਬ ਇੰਨੀਆਂ ਪ੍ਰਾਈਸਾਂ ਵਧੀਆ। ਤਾਂ ਇਸ ਗਵਰਨਮੈਂਟ ਨੇ ਹੁਣ ਲਾਲੀਪਾਪ ਦੇਣਾ ਲੋਕਾਂ ਨੂੰ, ਸਿਰਫ ਵੋਟਾਂ ਲੈਣ ਵਾਸਤੇ ਲਾਲੀਪਾਪ ਦੇ ਰਹੇ ਆ ਲੋਕਾਂ ਨੂੰ। ਅੱਛਾ ਜੀ, ਹੁਣੇ ਗੱਲ ਕਰਦੇ ਹਾਂ। ਵੈਸੇ ਇੱਕ ਤੇ ਇੰਸ਼ੋਰੈਂਸ ਦਾ ਬੜਾ ਹੀ ਭਖਦਾ ਮੁੱਦਾ ਸੀਗਾ ਜੀ, ਜਦੋਂ ਤੁਸੀਂ 2003 ਦੇ ਵਿੱਚ ਵੀ ਪਾਵਰ 'ਚ ਆਏ ਸੀ ਨਾ ਹਰਿੰਦਰ ਤੱਖਰ ਜੀ, ਤੇ ਉਦੋਂ ਵੀ ਲੋਕ ਬੜੇ ਔਖੇ ਸੀਗੇ। ਸੋ ਉਦੋਂ ਉਸ ਕੰਜ਼ਰਵੇਟਿਵ ਸਰਕਾਰ ਤੋਂ, ਪੀਸੀ ਸਰਕਾਰ ਤੋਂ ਲੋਕ ਬੜੇ ਔਖੇ ਸੀ ਤੇ ਲਿਬਰਲ ਨੂੰ ਲੈ ਕੇ ਆਏ ਸੀਗੇ, ਤੇ ਹੁਣ ਹੌਲੀ ਹੌਲੀ ਤੁਸੀਂ ਇਹ ਫਿਊਰੀ ਥੋੜੀ ਜਿਹੀ ਮਹਿਸੂਸ ਕਰ ਰਹੇ ਹੋ? ਪਹਿਲਾਂ ਜੀ ਦੇਖ, ਮੈਂ ਕਹਿਣਾ ਚਾਹੁੰਦਾ ਐਕਚੁਅਲੀ ਜਿਹੜੀ ਵੀ ਗਵਰਨਮੈਂਟ ਪਾਵਰ 'ਚ ਹੁੰਦੀ ਨਾ, ਹਾਂਜੀ, ਉਦੋਂ ਲੋਕ ਔਖੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਕਿਉਂਕਿ ਹੋਰ ਕਿਸੇ ਨੂੰ ਮਤਲਬ ਜਦੋਂ ਵੀ ਤੁਹਾਡੇ ਕੋਈ ਇਸ਼ੂ ਹੈ, ਕਿਸੇ ਨੂੰ ਤਾਂ ਕਹਿਣਾ ਹੀ ਹੁੰਦਾ। ਹਾਂਜੀ। ਤੇ ਦੇਖੋ ਜਿਹੜੀ ਇੰਸ਼ੋਰੈਂਸ ਹੈ ਨਾ ਜੀ, ਇੰਸ਼ੋਰੈਂਸ 2003 ਤੋਂ ਲੈ ਕੇ 2010 ਤੱਕ ਜਿਹੜੀ ਐਵਰੇਜ ਇੰਸ਼ੋਰੈਂਸ ਇਨਕਰੀਜ਼ ਹੋਈ ਇਸ 2%। ਅੱਛਾ ਜੀ, 2%। ਵੀ ਹੈਵ ਮੇਡ ਸਿਗਨੀਫੀਕੈਂਟ ਚੇਂਜਸ ਵੀ ਇੰਸ਼ੋਰੈਂਸ ਦਾ ਕਵਰੇਜ ਕਿੰਨਾ ਚਾਹੀਦਾ। ਇਸ ਕਰਕੇ ਅਸੀਂ ਉਹਨੂੰ ਕੀਤਾ ਤਾਂ ਕਿ ਜੀ ਜਿਹੜੀ ਉਹਦੀ ਕਾਸਟ ਆ ਉਹ ਮੇਨਟੇਨ ਰਹੇ। ਇਹ ਸਾਡੇ ਫਾਈਨੈਂਸ ਮਿਨਿਸਟਰ ਦੇ ਥੱਲੇ ਆਉਂਦਾ ਜੀ, ਹੀ ਹੈਡ ਮੇਡ ਸਿਗਨੀਫੀਕੈਂਟ ਚੇਂਜਸ ਤੇ ਤਾਂ ਕਿ ਉਹਦੀ ਕਾਸਟ ਆਵੇ। ਬਾਕੀ ਇਹ ਹੈ ਜੀ, ਜਦੋਂ ਤੁਸੀਂ ਇੰਸ਼ੋਰੈਂਸ ਕਹਿੰਦੇ ਨਾ, ਇੰਸ਼ੋਰੈਂਸ ਬਾਰੇ ਤੁਹਾਨੂੰ ਦੇਖਣਾ ਪੈਂਦਾ ਤੁਹਾਡਾ ਡਰਾਈਵਿੰਗ ਰੈਕਡ ਕੀ ਆ। ਯੂ ਆਲਸੋ ਹੈਵ ਟੂ ਸੀ ਜੀ ਵੀ ਤੁਹਾਡੀ ਜਿਹੜੀ ਉਹੀ ਕਾਰ ਆ ਉਹੀ 2002 ਵਾਲੀ ਆ ਕਿ ਹੁਣ ਤੁਹਾਡੀ 2010 ਦੇ ਵਿੱਚ ਨਵੀਂ ਲੈ ਲਈ। ਠੀਕ ਹੈ। ਕਿਉਂਕਿ ਦੂਸਰਾ ਇਹ ਹੈ ਜੀ, ਯੂ ਆਲਸੋ ਹੈਵ ਟੂ ਸ਼ਾਪ ਅਰਾਊਂਡ ਵੀ ਜੇ ਤੁਹਾਡੀ ਪਹਿਲੀ ਤੁਹਾਨੂੰ ਇੰਸ਼ੋਰੈਂਸ ਕੰਪਨੀ ਜ਼ਿਆਦਾ ਦਿੰਦੀ ਆ, ਉਹਨੇ ਕੋਡ ਜ਼ਿਆਦਾ ਦਿੱਤੀ ਆ, ਸ਼ਾਪ ਅਰਾਊਂਡ। ਜੇ ਤੁਹਾਡਾ ਡਰਾਈਵਿੰਗ ਰੈਕਡ ਠੀਕ ਆ, ਤੁਹਾਡੇ ਕੋਲ ਕੋਈ ਤੁਹਾਨੂੰ ਟਿਕਟਸ ਨਹੀਂ ਮਿਲੀਆਂ, ਤੇ ਦੂਜਾ ਤੁਹਾਡੀ ਜਿਹੜੀ ਕਾਰ ਮਤਲਬ ਇਫ ਇਟਸ ਦ ਸੇਮ ਕਾਰ ਜੀ, ਦੈਨ ਯੂ ਸ਼ੁਡ ਸ਼ਾਪ ਅਰਾਊਂਡ। ਚਲੋ ਜੀ, ਫਿਰ ਜੇ ਤੁਹਾਡਾ ਡਰਾਈਵਿੰਗ ਰੈਕਡ ਬਿਲਕੁਲ ਠੀਕ ਹੈ ਤੇ ਫਿਰ ਕਹਿੰਦੇ ਨੇ ਕਿ ਇੰਸ਼ੋਰੈਂਸ ਤੇ ਮਸਾਂ 2% ਹੀ ਵਧੀ ਹੈ, ਤੇ ਕਿਸੇ ਹੱਦ ਤੱਕ ਵੈਸੇ ਗੱਲ ਠੀਕ ਵੀ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ 9 ਸਟਾਰ ਡਰਾਈਵਰਸ ਨੇ ਉਹਨਾਂ ਨੂੰ ਜਰਾ ਪੁੱਛ ਕੇ ਦੇਖੋ ਕਿ ਉਹਨਾਂ ਦੀ ਕਾਰ ਦਾ ਪ੍ਰੀਮੀਅਮ ਕਿੰਨਾ, ਤੇ ਇੱਕ ਫਰਕ ਤੁਹਾਨੂੰ ਫਿਰ ਪਤਾ ਲੱਗ ਜਾਏਗਾ। ਤੇ ਵੈਸੇ ਜੀ ਦੇਖਣ ਵਾਲੀ ਗੱਲ ਇਹ ਹੈ ਕਿ ਹੁਣ ਪ੍ਰੋਵਿੰਸ ਦੇ ਵਿੱਚ ਆਉਣੀ ਹੈ ਇਲੈਕਸ਼ਨਸ, ਤੇ ਵੱਡੀ ਤਾਦਾਦ ਦੇ ਵਿੱਚ ਤੁਸੀਂ ਜਾਣਾ ਆਪੋ ਆਪਣੇ ਹਲਕਿਆਂ ਦੇ ਵਿੱਚ, ਤੇ ਲੋਕਾਂ ਕੋਲ ਫਿਰ ਇਹ HST ਦੇ ਬਾਰੇ ਖਾਸ ਤੌਰ ਤੇ ਤੁਸੀਂ ਕਿਹੜੀ ਐਕਸਪਲੇਨੇਸ਼ਨ ਲੈ ਕੇ ਜਾਓਗੇ? ਕਿਉਂਕਿ ਜਿੰਨੇ ਵੀ ਕਾਲਰਸ ਆ ਰਹੇ ਨੇ ਦੇਖ ਰਹੇ ਕਿ HST ਤੋਂ ਅਜੇ ਉਹ ਮੁੱਢਲੇ ਰੂਪ ਦੇ ਵਿੱਚ ਔਖੇ ਲੱਗਦੇ ਆ। ਦੇਖੋ ਜੀ, ਮੈਂ ਸਮਝਦਾ ਪਹਿਲਾਂ ਇਹ ਆ ਬਈ HST ਇਜ਼ ਦੀ ਇਸ਼ੂ ਜਾਂ ਲੋਕਾਂ ਦੀਆਂ ਹੋਰ ਰਿਕੁਆਇਰਮੈਂਟਸ ਕੀ ਆ। ਅੱਛਾ ਜੀ। ਹੁਣ ਤੁਸੀਂ ਇਹ ਦੇਖੋ ਬਈ ਜਿਹੜੀ ਐਜੂਕੇਸ਼ਨ ਇਜ਼ ਦੈਟ ਇੰਪੋਰਟੈਂਟ, ਇਜ਼ ਦਾ ਹੈਲਥ ਕੇਅਰ ਇੰਪੋਰਟੈਂਟ, ਇਜ਼ ਦੀ ਇਨਫਰਾਸਟ੍ਰਕਚਰ ਇੰਪੋਰਟੈਂਟ। ਠੀਕ ਹੈ। ਵੀ ਹੁਣ ਮੰਨ ਲਓ ਜੀ, ਆਮ ਲੋਕਾਂ ਦੇ ਜਿਹੜੇ ਇਸ਼ੂ ਆ ਨਾ ਜੀ, ਦੇ ਵਾਂਟ ਟੂ ਮੇਕ ਸ਼ੋਰ ਵੀ ਉਹਨਾਂ ਦੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਮਿਲੇ। ਠੀਕ ਹੈ। ਦੇ ਵਾਂਟ ਟੂ ਮੇਕ ਸ਼ੋਰ ਵੀ ਜਦੋਂ ਹਸਪੀਟਲ ਦੇ ਵਿੱਚ ਜਾਂਦੇ ਆ ਉਹਨਾਂ ਦੀ ਕੇਅਰ ਹੋਵੇ। ਦੇ ਵਾਂਟ ਟੂ ਮੇਕ ਸ਼ੋਰ ਵੀ ਜਿਹੜੀਆਂ ਰੋਡਸ ਆ ਉਹ ਬਿਲਟ ਹੋਣ। ਦੇ ਵਾਂਟ ਟੂ ਮੇਕ ਸ਼ੋਰ ਵੀ ਜਿਹੜੇ ਸਾਡੇ ਸਕੂਲ ਆ ਉਹ ਚੰਗੀ ਕੰਡੀਸ਼ਨਸ ਦੇ ਵਿੱਚ ਹੋਣ। ਇਹ ਸਾਰੀਆਂ ਚੀਜ਼ਾਂ ਜੀ ਕਿਤੇੋਂ ਤਾਂ ਪੈਸਾ ਆਊਗਾ ਤਦੇ ਹੀ ਹੋਣੀਆਂ। ਜਿਹੜੀ ਹੁਣ ਇਨਫਰਾਸਟ੍ਰਕਚਰ ਵਾ ਜੀ, ਉਹਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਸੀ ਹੋਈ ਪਿਛਲੇ 3 ਡੈਕੇਡਸ ਤੋਂ ਆਲਮੋਸਟ। ਤੇ ਹੁਣ ਅਸੀਂ ਸਾਡੇ ਤਕਰੀਬਨ 100 ਹਸਪੀਟਲ ਹੈ ਜੀ ਜਿਹੜੇ ਜਾਂ ਤਾਂ ਉਹਨਾਂ ਦੀ ਐਕਸਪੈਂਸ਼ਨ ਹੋ ਰਹੀ ਆ ਜਾਂ ਅੰਡਰ ਨਿਊ ਕੰਸਟਰਕਸ਼ਨ ਆ, ਤੇ ਕਿ 100 ਸਕੂਲ ਆ ਜਿਹੜੇ ਨਵੇਂ ਬਣੇ ਹੋਏ ਆ ਜੀ। ਅਸੀਂ ਵੀ ਹੈਵ ਜਸਟ ਇੰਟਰੋਡਿਊਸਡ ਦ ਫੁੱਲ ਡੇ ਕਿੰਡਰਗਾਰਟਨ ਪ੍ਰੋਗਰਾਮ ਐਜ਼ ਵੈਲ, ਰਾਈਟ। ਸੋ ਇਹ ਜਿਹੜੇ ਸਾਰੇ ਪ੍ਰੋਗਰਾਮ ਆ ਜੀ, ਦਿਸ ਇਜ਼ ਗੁੱਡ ਫਾਰ ਪੀਪਲ ਐਟ ਦੀ ਐਂਡ ਆਫ ਦ ਡੇ। ਜੇ ਨੀਡ ਟੂ ਸਿਟ ਬੈਕ ਐਂਡ ਸੀ ਜੀ ਬਈ ਪਹਿਲੀ ਗਵਰਨਮੈਂਟ ਨੇ ਕੀ ਕੀਤਾ ਸੀਗਾ, ਹੁਣ ਇਸ ਗਵਰਨਮੈਂਟ ਨੇ ਵੀ ਕੀਤਾ। ਪਹਿਲੀ ਗਵਰਨਮੈਂਟ ਦੇ ਵਿੱਚ ਜੀ ਮੇਰੇ ਖਿਆਲ ਜਿਹੜੇ ਟੀਚਰਸ ਸੀਗੇ ਉਹਨਾਂ ਦੀ ਸਟ੍ਰਾਈਕ ਇੰਨਾ ਚਿਰ ਹੁੰਦੀ ਸੀਗੀ ਵੀ ਸੋ ਮੈਨੀ ਡੇਜ਼ ਵਾਰ ਲਾਸਟ ਬਿਕਾਜ਼ ਆਫ ਦ ਟੀਚਰਸ ਸਟ੍ਰਾਈਕ। ਅੱਛਾ, ਆਪਾਂ ਦੇਖ ਰਹੇ ਹਾਂ ਕਿ ਜੋ ਕੁਝ ਡੇਵਿਡ ਮਿਲਰ ਨੇ ਟੋਰਾਂਟੋ ਦੇ ਵਿੱਚ ਮੇਅਰ ਹੁੰਦਿਆਂ ਕੀਤਾ ਸੀਗਾ, ਜਿੰਨੇ ਟੈਕਸਸ ਨਵੇਂ ਲਗਾਏ ਸੀ, ਤੇ ਹੁਣ ਨਵਾਂ ਮੇਅਰ ਆਇਆ ਰੌਬਫੋਰਡ, ਤੇ ਉਹ ਸਾਰਾ ਕੁਝ ਹੈ ਜੀ ਉਹ ਰੋਲ ਬੈਕ ਕਰ ਰਿਹਾ। ਤੇ ਕਿਤੇ ਇਹ ਤਾਂ ਨਹੀਂ ਹੋਇਆ ਕਿ ਲਿਬਰਲ ਪਾਰਟੀ ਜਦੋਂ ਹੁਣ ਜੇ ਫਰਜ਼ ਕੀਤਾ ਸਰਕਾਰ ਬਦਲ ਜਾਂਦੀ ਹੈ ਤਾਂ ਉਹ ਵੀ ਰੋਲ ਬੈਕ ਕਰਨਾ ਸ਼ੁਰੂ ਕਰ ਦਿੰਦੀ? ਦੇਖੋ ਜੀ, ਇਹ ਹੋ ਸਕਦਾ, ਪਰ ਤੁਸੀਂ ਇਹ ਦੇਖਣਾ ਵੀ ਜੇ ਉਹਨਾਂ ਨੇ ਰੋਲ ਬੈਕ ਕੀਤਾ ਤੇ ਉਹ ਕਿੱਥੇ ਕੱਟਸ ਕਰੂਗੇ। ਅੱਛਾ ਜੀ। ਜਿਹੜੇ ਹੁਣ 47% ਸਾਡਾ ਬਜਟ ਹੈਲਥ ਕੇਅਰ ਤੇ ਜਾਂਦਾ, ਰਾਈਟ, ਤੇ ਬਾਕੀ ਜਿਹੜਾ ਜੀ ਤਕਰੀਬਨ ਆਲਮੋਸਟ 20% ਤੋਂ ਜ਼ਿਆਦਾ
ਐਜੂਕੇਸ਼ਨ ਦੇ ਉੱਤੇ ਜਾਂਦਾ ਸਟਾਰਟ ਹੋ ਗਿਆ ਠੀਕ ਹੈ ਜੀ ਤੇ 10% ਤਕਰੀਬਨ ਜਾਂਦਾ ਜੀ ਜਿਹੜਾ ਇੰਟਰਸਟ ਕਾਸਟ ਆ ਆਲਮੋਸਟ 70% ਹੋ ਗਿਆ ਵੀ ਤੁਸੀਂ ਕਿੱਥੇ ਕੱਟ ਕਰੋਗੇ ਜਾਂ ਤਾਂ ਤੁਸੀਂ ਐਜੂਕੇਸ਼ਨ 'ਚ ਕੱਟ ਕਰੋਗੇ ਜਾਂ ਤੁਸੀਂ ਹੈਲਥ ਕੇਅਰ 'ਚ ਕੱਟ ਕਰੋਗੇ ਹੋਰ ਕਿਤੇ ਤੁਹਾਨੂੰ ਕੱਟ ਕਰਕੇ ਕੁਝ ਯੂ ਕਾਂਟ ਸੇਵ ਮਚ ਠੀਕ ਹੈ ਜੀ ਅੱਛਾ ਫਿਰ ਜੇ ਉਹ ਕੱਟ ਕਰੋਗੇ ਜੀ ਵੀ ਇਜ਼ ਦੈਟ ਵਾਟ ਯੂ ਵਾਂਟ ਵੀ ਤੁਹਾਡੇ ਨਿਆਣੇ ਸਕੂਲ ਨਾ ਜਾ ਸਕਣ ਯੂਨੀਵਰਸਿਟੀ ਨਾ ਜਾ ਸਕਣ ਉਹਨਾਂ ਨੂੰ ਸਕਾਲਰਸ਼ਿਪ ਨਾ ਮਿਲੇ ਜਾਂ ਤੁਸੀਂ ਹੈਲਥ ਕੇਅਰ ਦੇ ਵਿੱਚ ਜਾ ਕੇ ਹੈਲਥ ਕੇਅਰ ਦੀ ਫੈਸਿਲਿਟੀਜ਼ ਨੂੰ ਨਾ ਕਰ ਸਕੋ ਸਾਡੇ ਕੋਲ ਇਸੇ ਤਰ੍ਹਾਂ ਆਨਰੇਬਲ ਹਰਿੰਦਰ ਤੱਖਰ ਤੇ ਆਨਰੇਬਲ ਮਿਨਿਸਟਰ ਸੋਫੀਆ ਬਣੇ ਰਹਿਣਗੇ 9 ਵਜੇ ਤੱਕ ਇਹ ਪ੍ਰੋਗਰਾਮ ਤੁਹਾਡੀ ਸੇਵਾ ਦੇ ਵਿੱਚ ਚੱਲਣਾ ਤੇ ਤੁਸੀਂ ਸਾਰੀਆਂ ਲਾਈਨਾਂ ਤੇ ਆਏ ਹੋਏ ਹੋ ਅਸੀਂ ਕੋਸ਼ਿਸ਼ ਕਰਨੀ ਹੈ ਕਿ ਵੱਧ ਤੋਂ ਵੱਧ ਤੁਹਾਨੂੰ ਮੌਕਾ ਦਈਏ ਲੇਕਿਨ ਕਿ ਫਿਰ ਜਿਹੜੇ ਤੁਸੀਂ ਇਸ਼ੂਜ਼ ਉਭਾਰਦੇ ਹੋ ਉਹਨਾਂ ਦੇ ਬਾਰੇ 'ਚ ਇਹਨਾਂ ਨੂੰ ਟਾਈਮ ਵੀ ਮਿਲਣਾ ਚਾਹੀਦਾ ਗੱਲ ਕਰ ਸਕਣ ਸੁਰਸਾਗਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਸਾਹਿਬ ਜੀ ਹਾਂਜੀ ਮਿਨਿਸਟਰ ਸਾਹਿਬ ਨੂੰ ਤੇ ਮਿਨਿਸਟਰ ਸਾਹਿਬਾਂ ਨੂੰ ਵੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹੈਲੋ। ਹਾਂਜੀ ਮੈਂ ਬੇਨਤੀ ਕਰਨੀ ਚਾਹੁੰਦਾ ਸੀਗਾ ਕਿ ਵੀ ਇਸ਼ੂ ਤਾਂ ਸਾਡੇ ਬਹੁਤ ਜ਼ਿਆਦਾ ਨੇ ਪ੍ਰੋਬਲਮਾਂ ਸਾਡੀਆਂ ਦਿਨ ਬ ਦਿਨ ਵੱਧ ਰਹੀਆਂ ਨੇ ਤੇ ਟੈਕਸ ਸਾਡੇ ਤੇ ਜ਼ਿਆਦਾ ਲੱਗ ਰਹੇ ਨੇ ਜੀ ਲੇਕਿਨ ਸਾਡੇ ਜਦੋਂ ਵੀ ਅਸੀਂ ਹੈਲਥ ਲਈ ਜਾਂਦੇ ਆ ਕਿਤੇ ਨਿਗਾਹ ਚੈੱਕ ਕਰਾਉਣ ਜਾਂਦੇ ਆ ਉਹ ਕਹਿੰਦੇ ਆ ਜੀ ਇੰਨੇ ਪੈਸੇ ਸਾਨੂੰ ਪ੍ਰੀਮੀਅਮ ਦੇਣਾ ਪਏਗਾ ਤੇ ਜਿੱਥੇ ਵੀ ਅਸੀਂ ਜਾਂਦੇ ਆ ਸਾਨੂੰ ਪ੍ਰੀਮੀਅਮ ਦਾ ਬੋਝ ਹੋਰ ਉਠਾਉਣਾ ਪੈਂਦਾ ਸੇਮ ਟਾਈਮ ਟੈਕਸ ਸਾਨੂੰ ਦੇਣੇ ਪੈਂਦੇ ਆ ਤੇ ਦੂਸਰੀ ਨੰਬਰ ਆਟੋ ਇੰਸ਼ੋਰੈਂਸ ਤੇ ਦੂਜੀ ਇੰਸ਼ੋਰੈਂਸ ਕਿੱਲ ਕਰ ਰਹੀ ਹੈਗੀ ਆ ਲੋਕਾਂ ਲਈ ਰਹਿਣਾ ਮੁਸ਼ਕਲ ਹੋਇਆ ਪਿਆ ਕਿਉਂਕਿ ਗਵਰਨਮੈਂਟ ਲੋਕਾਂ ਨੂੰ ਫੋਰਸ ਕਰਦੀ ਹੈ ਕਿ ਤੁਹਾਨੂੰ ਇੰਸ਼ੋਰੈਂਸ ਯੂ ਹੈਵ ਟੂ ਥੈਂਕ ਯੂ ਜੀ ਕਿਉਂਕਿ ਜਿਹੜੀ ਗੱਲ ਹੋ ਗਈ ਆਪਾਂ ਉਹਦੇ 'ਚ ਟਾਈਮ ਨਾ ਗਵਾਈਏ ਉਹ ਗੱਲ ਆਪਾਂ ਨਹੀਂ ਦੇਖੋ ਨਾ ਇਹ ਕਹਿ ਰਹੇ ਆ ਸ਼ਾਪ ਰਾਉਂਡ ਹਰ ਇੱਕ ਹੈਲੋ ਹਾਂਜੀ ਠੀਕ ਇਹ ਕਹਿੰਦੇ ਆ ਸ਼ਾਪ ਰਾਉਂਡ ਕਰੋ ਸ਼ਾਪ ਰਾਉਂਡ ਜਿੱਥੇ ਮਰਜ਼ੀ ਕਰ ਲਓ ਤੁਹਾਡੀ 3-4 ਹਜ਼ਾਰ ਡਾਲਰ ਤੋਂ ਘੱਟ ਇੰਸ਼ੋਰੈਂਸ ਨਹੀਂ ਹੁੰਦੀ ਦੱਸੋ ਆਮ ਬੰਦਾ ਵਿਚਾਰਾ ਕਿਵੇਂ ਅਫੋਰਡ ਕਰੂਗਾ ਠੀਕ ਹੈ ਜੀ ਗੱਲ ਤੁਹਾਡੀ ਠੀਕ ਹੈ ਬਹੁਤ ਮਿਹਰਬਾਨੀ ਆਪਾਂ ਕਰਦੇ ਹਾਂ ਮਿਨਿਸਟਰ ਸਾਹਿਬ ਨਾਲ ਦੁਬਾਰਾ ਫਿਰ ਗੱਲ ਕਰਾਂਗੇ ਇਹਦੇ ਬਾਰੇ 'ਚ ਲੇਕਿਨ ਕਿ ਲੈ ਦੇ ਕੇ ਗੱਲ ਇਹੋ ਹੀ ਮਹਿਸੂਸ ਹੋ ਰਹੀ ਹੈ ਕਿ ਮਹਿੰਗਾਈ ਤੋਂ ਲੋਕ ਬਹੁਤ ਤੰਗ ਨੇ so income has not increased as well as the prices so this is actually the major concern of the people. Absolutely, I'd like to say something, and you're right, we have seen that, but what we also know is that we've gone through the worst recession in 80 years, but through this comprehensive tax package, three things that we have been basically the economists, all economists have told us. First thing is the 600,000 new jobs in 10 years, the $47 billion in investment, capital investment. But the other thing they tell us is that we will see an increase by 8.8% in income and wages. So when we're building a stronger Ontario, we're going to be building jobs that are going to be paying more. And that's the key on why we're doing this. ਚਲੋ ਜੀ ਮਿਨਿਸਟਰ ਸੋਫੀਆ ਹੈਮਿਲਟਨ ਮਾਊਂਟੇਨ ਹਲਕੇ ਤੋਂ MPP 2007 ਦੇ ਵਿੱਚ ਚੁਣੇ ਗਏ ਸੀ ਤੇ ਤੁਰੰਤ ਫਿਰ ਕੈਬਨਿਟ ਮਿਨਿਸਟਰ ਬਣ ਗਏ ਸੋ ਇਨ ਜੁਲਾਈ 2010 HST came but then suddenly in August Minister of Revenue was replaced by you. Why? Because she's doing a good job. Well, I guess you'd have to ask the Premier that question. There was a cabinet shuffle, and I was lucky enough to get this portfolio and the seniors portfolio. And you know, Minister Wilkinson did a really great job in introducing the HST, and my job is the implementation, and I'm very excited about the opportunity. Okay, thank you very much. चलो जी फिर ਅਸੀਂ ਅੱਗੇ ਚੱਲਦੇ ਹਾਂ. So, ਹੈਲੋ ਸੁਰਸਾਗਰ ਜੀ ਹੈਲੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬੋਲੋ ਜੀ ਭਾਈ ਸਾਹਿਬ ਹਾਂਜੀ ਭਾਈ ਸਾਹਿਬ ਭਾਜੀ ਮੇਰਾ ਇੱਕ ਕੁਐਸਚਨ ਹੈ ਕਿ ਆਪਾਂ ਜਿਹੜੇ ਆਪਾਂ ਟੈਕਸ ਹੁਣ ਫਾਈਲ ਕਰਦੇ ਆ ਇਸ ਟੈਕਸ ਦੇ ਵਿੱਚ ਸਾਨੂੰ HST ਵੀ ਅਸੀਂ ਪੇ ਕਰ ਰਹੇ ਆ ਤੇ ਇੰਸ਼ੋਰੈਂਸ ਵੀ ਪੇ ਕਰ ਰਹੇ ਆ ਫਿਲਹਾਲ ਇਹ ਜਿੱਦਾਂ ਹੁਣ ਅਸੀਂ ਟੈਕਸ ਫਾਈਲ ਕਰਾਂਗੇ ਸਾਨੂੰ ਅਸੀਂ ਰਿਟਰਨ ਜਦੋਂ ਕਰਨੀ ਉਹਨਾਂ ਨੂੰ ਸਾਡਾ ਉਹਦੇ ਚ ਕੁਝ ਨਹੀਂ ਹੈਗਾ ਅਸੀਂ ਨਾ ਤੇ ਅਸੀਂ ਸਾਡਾ ਜਿਹੜਾ ਕਾਰ ਦਾ ਜਿਹੜਾ ਅਸੀਂ ਪੈਟਰੋਲ ਦਾ ਖਰਚਾ ਉਹਦਾ ਵੀ ਨਹੀਂ ਫਾਈਲ ਕਰ ਸਕਦੇ instead of this one they are cutting our children's grants like if they are paying for $200 per month they are cutting to it will come down to 100. This was my question. Anything that we can get from other side so that we can go to pay from that return from that revenue section. ਤੁਸੀਂ ਜੌਬ ਕਰਦੇ ਹੋਣੇ ਤੁਹਾਡਾ ਕੋਈ ਆਪਣਾ ਬਿਜ਼ਨਸ ਨਹੀਂ ਹੋਣਾ ਇਦਾਂ ਲੱਗਦਾ ਨਹੀਂ ਬਿਜ਼ਨਸ ਨਹੀਂ ਹੈਗਾ ਨਾ ਮੈਂ ਉਹ ਕੁਐਸਚਨ ਸੀਗੇ ਬਹੁਤ ਮਿਹਰਬਾਨੀ ਜੀ ਸੋ ਜਿਹੜੇ ਵਿਅਕਤੀ ਆਪਣਾ ਬਿਜ਼ਨਸ ਨਹੀਂ ਕਰਦੇ ਹਨ ਜੌਬ ਕਰਦੇ ਹਨ ਉਹਨਾਂ ਦੇ ਬੈਨੀਫਿਟ ਸ਼ਾਇਦ ਉਸ ਤਰੀਕੇ ਦੇ ਨਾਲ ਥੋੜੇ ਜਿਹੇ ਲਿਮਿਟਡ ਹੁੰਦੇ ਨੇ ਦੇਖੋ ਜਿਹੜੀਆਂ ਡਿਡਕਸ਼ਨ ਆ ਨਾ ਜੀ ਵੀ ਤੁਸੀਂ ਇਨਕਮ ਟੈਕਸ ਦੇ ਵਿੱਚੋਂ ਇਨਕਮ ਦੇ ਵਿੱਚੋਂ ਕਿਹੜੀਆਂ ਡਿਡਕਸ਼ਨ ਲੈ ਸਕਦੇ ਆ ਦੋਜ਼ ਡਿਡਕਸ਼ਨਸ ਆਰ ਡਿਸਾਈਡਡ ਬਾਈ ਦ ਫੈਡਰਲ ਗਵਰਨਮੈਂਟ ਅੱਛਾ ਜੀ ਰਾਈਟ ਲਾਈਕ ਵੀ ਡੋਂਟ ਐਡਮਿਨਿਸਟਰ ਦੈਟ ਦ ਫੈਡਰਲ ਗਵਰਨਮੈਂਟ ਡਸ ਐਡਮਿਨਿਸਟਰ ਦੈਟ ਤੇ ਉਹ ਇਹ ਡਿਸਾਈਡ ਕਰਦੇ ਆ ਜੀ ਹੁਣ ਜਿੱਦਾਂ ਜਿਹੜੀਆਂ ਮਤਲਬ ਡਿਡਕਸ਼ਨਸ ਆ ਵੀ ਤੁਸੀਂ RRSP ਦੀ ਡਿਡਕਸ਼ਨ ਹੋ ਗਈ ਜਾਂ
ਮਤਲਬ ਜਿਹੜੀਆਂ ਹੋਰ ਡਿਡਕਸ਼ਨਾਂ ਦੇ ਆਰ ਆਲ ਡਿਟਰਮਿਨਡ ਬਾਈ ਦ ਫੈਡਰਲ ਗਵਰਨਮੈਂਟ। ਠੀਕ ਹੈ। ਤੇ ਮਤਲਬ ਸਾਨੂੰ ਉਹ ਡਿਡਕਸ਼ਨ ਤਾਂ ਨਹੀਂ ਮਿਲਦੀਆਂ ਜੀ ਜਿਹੜੀਆਂ ਬਿਜ਼ਨਸਿਸ ਨੂੰ ਡਿਡਕਸ਼ਨ ਮਿਲਦੀਆਂ, ਪਰ ਬਿਜ਼ਨਸ ਨੂੰ ਤੁਸੀਂ ਜਾ ਕੇ ਪੁੱਛ ਲਓ ਜੀ, ਉਹ ਕਹਿੰਦੇ ਜੀ ਵੀ ਤੁਹਾਡੇ ਤੁਸੀਂ ਟੈਕਸ ਸਾਡੇ ਤੇ ਇੰਨੇ ਲਾਏ ਹੋ ਆ ਵੀ ਅਸੀਂ ਬਾਹਰ ਕੰਪੀਟ ਨਹੀਂ ਕਰ ਸਕਦੇ। ਤੇ ਹਰੇਕ ਦੀ ਸੁਣਨੀ ਪੈਂਦੀ ਹੈ। ਜੇ ਤੁਸੀਂ ਕਿਹਾ ਸੀ ਵੀ ਇਹਨਾਂ ਇਨਕਮ ਨਹੀਂ ਵੱਧ ਰਹੀ, ਬਿਲਕੁਲ ਇਨਕਮ ਨਹੀਂ ਵੱਧ ਰਹੀ ਜੀ, ਪਰ ਇਨਕਮ ਵਧੂਗੀ ਕਿੱਦਾਂ? ਅੱਛਾ ਰਾਈਟ, ਮੇਨ ਰੀਜ਼ਨ ਆ ਵੀ ਇਨਕਮ ਵਧੂਗੀ ਕਿੱਦਾਂ? ਇਨਕਮ ਉਦੋਂ ਹੀ ਵੱਧ ਸਕਦੀ ਹੈ ਜੀ ਜਦੋਂ ਤੁਸੀਂ ਇੰਪਲੋਇਮੈਂਟ ਕ੍ਰੀਏਟ ਕਰਦੇ ਆ। ਜਦ ਇੰਪਲੋਇਮੈਂਟ ਕ੍ਰੀਏਟ ਹੁੰਦਾ ਤਾਂ ਉਦੋਂ ਹੀ ਲੋਕ ਡਿਮਾਂਡ ਕਰ ਸਕਦੇ ਆ ਵੀ ਸਾਡੀਆਂ ਵੇਜਸ ਵੀ ਵਧਣ। ਜੇ ਹੁਣ ਤੁਹਾਡੀ ਅਨਇੰਪਲੋਇਮੈਂਟ 10-11% ਟਿਕੀ ਰਹੇ ਜੀ, ਤੇ ਇੰਪਲੋਇਰ ਕੋ ਵੀ ਚਾਂਸਸ ਹੈਗੇ, ਮਤਲਬ ਵੀ ਬੰਦੇ ਹਾਇਰ ਕਰਨ ਦੇ ਜੀ, ਉਹਨਾਂ ਕੋਲ ਬਹੁਤ ਚੋਇਸਿਸ ਹੈਗੀਆਂ। ਤੁਸੀਂ ਨਹੀਂ ਰੱਖ ਰਹੇ ਹੋ ਕਿ ਹਾਂਜੀ ਜ਼ਿਆਦੀਆਂ ਜੌਬਾਂ ਹੋਣ ਇਸ ਪ੍ਰੋਵਿੰਸ ਦੇ ਵਿੱਚ ਤੇ ਲੋਕਾਂ ਨੂੰ ਜੌਬਸ ਮਿਲਣ। ਤੇ ਦੂਸਰਾ ਇਹ ਹੈ ਜੀ ਵੀ ਕੈਨੇਡਾ ਦੀ ਮਤਲਬ ਜਿਹੜੀ ਜੀਓਗ੍ਰਾਫਿਕਲੀ ਤੁਸੀਂ ਦੇਖੋ ਨਾ, ਇਟਸ ਅ ਹਿਊਜ ਕੰਟਰੀ। ontario ਇਜ਼ ਅ ਹਿਊਜ ਪ੍ਰੋਵਿੰਸ ਤੇ ਸਾਡੀ ਪਾਪੂਲੇਸ਼ਨ ਬੇਸ ਘੱਟ ਆ, ਇਸ ਕਰਕੇ ਜਿਹੜੇ ਟੈਕਸਿਸ ਆ ਉਹ ਹਾਇਰ ਆ। ਪਰ ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜੇ ਅਸੀਂ ਥੋੜਾ ਜਿਹਾ ਦੇਖੀਏ, ਸਾਡੇ ਪ੍ਰੋਵਿੰਸ ਹੈਜ਼ ਡਨ ਰੀਅਲੀ ਵੈਲ। ਤੁਸੀਂ ਜਾ ਕੇ ਦੇਖੋ ਅਮਰੀਕਾ ਦੇ ਵਿੱਚ, ਲੈਟ ਮੀ ਜਸਟ ਗਿਵ ਯੂ ਜੀ ਐਗਜ਼ਾਮਪਲ ਫਲੋਰੀਡਾ ਦੀ, ਬਿਕਾਜ਼ ਆਈ ਵਾਸ देयर ਕਪਲ ਆਫ ਵੀਕਸ ਬੈਕ। ਜਿਹੜੇ ਉੱਥੇ 3 ਲੱਖ ਦੇ ਘਰ ਵਿਕਦੇ ਸੀ, ਨਾਓ ਯੂ ਕੈਨ ਗੈਟ ਫॉर 80,000। ਜਿਹੜੇ ਅਪਾਰਟਮੈਂਟ 2,70,000 ਦੇ ਮਿਲਦੇ ਸੀ, ਯੂ ਕੈਨ ਗੈਟ ਫॉर 50,000। ਹੁਣ ਸਾਡੇ ਘਰਾਂ ਦੀਆਂ ਪ੍ਰਾਈਸਿਸ ਵੀ ਮੇਨਟੇਨ ਰਹੀਆਂ, ਸਾਡੀ ਜਿਹੜੀ ਇੰਪਲੋਇਮੈਂਟ ਹੈਜ਼ ਕਮ ਬੈਕ, ਰਾਈਟ। ਤੇ ਮਤਲਬ 95% ਹੈਜ਼ ਕਮ ਬੈਕ ਐਂਡ ਦੇयर ਇਜ਼ ਅ ਪਲਾਨ ਟੂ ਇਨਕਰੀਜ਼ ਮੋਰ ਇੰਪਲੋਇਮੈਂਟ। ਇਸ ਕਰਕੇ ਜੀ ਜੇ ਤੁਸੀਂ ਦੇਖੋ ਵੀ ਆਰ ਹੈਵ ਡਨ ਰਿਲੇਟਿਵਲੀ ਵੈਲ ਕੰਪੇਅਰ ਟੂ ਦ ਰੈਸਟ ਆਫ ਦ ਵਰਲਡ। ਹੁਣ ਕਈ ਵਾਰ ਜੀ ਅਸੀਂ ਕੰਪੇਅਰ ਨਹੀਂ ਕਰਦੇ, ਪਰ ਦੂਸਰੀ ਸਾਡੇ ਪ੍ਰੋਵਿੰਸ ਤੇ ਕੈਨੇਡਾ ਦੀ ਇਹ ਇਸ਼ੂ ਆ ਜੀ ਬਈ ਸਾਡੀ ਜਿਹੜੀ ਏਜਿੰਗ ਪਾਪੂਲੇਸ਼ਨ, ਜਦੋਂ ਏਜਿੰਗ ਪਾਪੂਲੇਸ਼ਨ ਆ ਉਹਦੇ ਨਾਲ ਹੈਲਥ ਦੇ ਉੱਤੇ ਭਾਰ ਬਹੁਤ ਪੈਂਦਾ। ਜਦੋਂ ਹੈਲਥ ਦੇ ਉੱਤੇ ਭਾਰ ਪੈਂਦਾ ਤਾਂ ਫਿਰ ਇੱਕ ਟਾਈਮ ਸੀਗਾ ਜੀ ਜਦੋਂ 5 ਬੰਦੇ ਕੰਮ ਕਰਦੇ ਹੁੰਦੇ ਸੀ ਤੇ 1 ਬੰਦਾ ਰਿਟਾਇਰਮੈਂਟ ਤੇ ਹੁੰਦਾ ਸੀ। ਹੁਣ ਇਹ ਟਾਈਮ ਆ ਜੀ ਜਦੋਂ 2 ਬੰਦੇ ਰਿਟਾਇਰਮੈਂਟ ਤੇ 3 ਬੰਦੇ ਕੰਮ ਕਰਦੇ ਆ। ਹੋਰ ਥੋੜੇ ਸਾਲਾਂ ਨੂੰ ਇੱਕ ਤੇ ਇੱਕ ਦੀ ਰੇਸ਼ੋ ਹੋ ਜਾਣੀ ਹੈ ਜੀ, 1 ਬੰਦਾ ਰਿਟਾਇਰ ਹੋਣਾ, 1 ਬੰਦੇ ਨੇ ਕੰਮ ਕਰਿਆ ਕਰਨਾ। ਹੁਣ ਜਦ ਫਿਰ 1 ਬੰਦੇ ਨੇ ਰਿਟਾਇਰ ਹੋ ਜਾਣਾ, 1 ਬੰਦੇ ਨੇ ਕੰਮ ਕਰਿਆ ਕਰਨਾ ਜੀ, ਉਦੋਂ ਫਿਰ ਜਿਹੜੇ ਬੰਦੇ ਨੇ ਕੰਮ ਕਰਨਾ ਉਹਦੇ ਤੇ ਟੈਕਸ ਦਾ ਬੋਝ ਤਾਂ ਵਧੂਗਾ ਹੀ। ਤੇ ਲੋ ਜੀ, ਮਿਨਿਸਟਰ ਸਾਹਿਬ ਕਹਿ ਰਹੇ ਆ ਕਿ ਤੁਸੀਂ ਗੁੱਡ ਹੈਂਡਸ ਵਿੱਚ ਹੋ, ਐਨੇ ontario ਵਾਸੀ, ਤੁਸੀਂ ਚਿੰਤਾ ਨਾ ਕਰੋ। ਲੇਕਿਨ ਕਿ ਫਿਰ ਵੀ ਮਿਨਿਸਟਰ ਸੋਫੀਆ ਨੂੰ ਅਸੀਂ ਪੁੱਛਦੇ ਹਾਂ, ਡੂ ਯੂ ਵਾਂਟ ਟੂ ਸੇ ਸਮਥਿੰਗ ਅਬਾਊਟ deduction in the income tax? That was the actually concern of the caller. So how he can more deduct? More deductions on the income tax? Yeah. Well, I guess when I look at income tax deductions, I think that the 9 out of 10 people who have already seen a permanent income tax cut, that is a really good thing for Ontarians. I also believe that, you know, it's really important to look at this full tax package, including the sales tax credit that people will be getting through the mail or direct deposit. That's about $260 for an adult or a child. That again is another income deduction, I guess, an income plus, but it's really important to look at the full tax package. ਠੀਕ ਹੈ ਜੀ, ਆਲਰਾਈਟ। ਤੇ ਲੋ ਜੀ ਫਿਰ ਅਸੀਂ ਅੱਗੇ ਚੱਲਦੇ ਹਾਂ, ਥੋੜਾ ਜਿਹਾ ਸਮਾਂ ਸਾਡੇ ਕੋਲ ਬਾਕੀ ਹੈ। ਸੁਰ ਸਾਗਰ ਜੀ, ਹੈਲੋ, ਬੋਲੋ ਜੀ, ਹੈਲੋ। ਲੋ ਜੀ ਫਿਰ ਅੱਗੇ ਚੱਲੀਏ ਭਾਈ ਸਾਹਿਬ ਜੀ। ਸਤਿ ਸ਼੍ਰੀ ਅਕਾਲ, ਬੋਲੋ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਭਿੰਦਰ ਬਾਜਵਾ ਬੋਲ ਰਿਹਾ। ਮੈਂ ਤੱਕਰ ਸਾਹਿਬ ਨੂੰ ਹਾਂਜੀ ਬਾਜਵਾ ਸਾਹਿਬ, ਹੈਲੋ। ਤੱਕਰ ਸਾਹਿਬ ਨੂੰ ਮੈਨੂੰ ਇੱਕੋ ਸਵਾਲ ਹੈ ਜੀ, ਵੀ ਇਹ ਜੋ ਕਹਿ ਰਹੇ ਨੇ ਵੀ HST ਬਿਲਕੁਲ ਜਾਇਜ਼ ਹੈ, ਮੈਨੂੰ ਇਸ ਗੱਲ ਦਾ ਜਵਾਬ ਦੇਣ ਵੀ ਇਹ HST ਜੇ ਇੰਨੀ ਕੁ ਜਾਇਜ਼ ਹੈ ਤੇ ਇਹਨਾਂ ਨੂੰ ਫਿਰ ਇਹ HST ਦੇ $330 ਦੇ ਜਿਹੜੇ ਚੈੱਕ ਘਰਾਂ 'ਚ ਭੇਜ ਰਹੇ ਨੇ, ਕੀ ਲੋੜ ਸੀ? ਇਹ ਜਸਟੀਫਾਈ ਕਿਉਂ ਨਹੀਂ ਕਰਦੇ ਵੀ ਇਹ ਜ਼ਰੂਰੀ ਸੀਗਾ? ਇਹਨਾਂ ਨੂੰ ਕੀ ਲੋੜ ਹੈ ਉਹ ਕੰਪਨਸੇਟ ਕਰਨ ਦੀ? $330 ਸਾਰੀ ਉਮਰ ਲਈ ਕੰਪਨਸੇਟ ਹੋਣਗੇ? ਇਟਸ ਅ ਵੈਰੀ ਗੁੱਡ ਕੁਐਸਚਨ ਜੀ। ਉਹ ਇਸ ਕਰਕੇ ਸੀਗਾ, ਜਦੋਂ HST ਅਸੀਂ ਲਾਗੂ ਕੀਤਾ ਤਾਂ ਜਿਹੜੀ ਫੈਡਰਲ ਗਵਰਨਮੈਂਟ ਸੀ ਉਹਨੇ ਸਾਨੂੰ $4.3 ਬਿਲੀਅਨ ਦਿੱਤਾ ਸੀਗਾ ਟ੍ਰਾਂਜੀਸ਼ਨ ਦੀ ਮਨੀ, ਤੇ ਅਸੀਂ ਉਹ ਰੱਖਣ ਦੀ ਬਜਾਏ ਜਿੰਨੇ ਵੀ ਪੈਸੇ ਬਣਦੇ ਸੀ ਜੀ ਫੈਮਿਲੀ ਦੇ ਹਿਸਾਬ ਦੇ ਨਾਲ, ਖਾਸ ਤੌਰ ਤੇ ਲੋਅਰ ਇਨਕਮ ਗਰੁੱਪਸ ਤੇ ਜਿਹੜੀ ਮੀਡੀਅਮ ਇਨਕਮ ਗਰੁੱਪਸ ਸੀ, ਉਹਨਾਂ ਨੂੰ ਉਹ ਜਿਹੜੇ ਪੈਸੇ ਉਹ ਮੁੜ ਕੇ ਵਾਪਸ ਕਰ ਦਿੱਤੇ। ਲੋ ਜੀ, ਅੱਜ ਦਾ ਇਹ ਪੱਖ ਦੇ ਮਸਲੇ ਪ੍ਰੋਗਰਾਮ, ਜਿਸ ਦੇ ਵਿੱਚ ਆਨਰੇਬਲ ਹਰਿੰਦਰ ਤੱਖਰ ਪ੍ਰੋਗਰਾਮ ਦੇ ਵਿੱਚ ਹਨ ਤੇ ਇਸੇ ਤਰ੍ਹਾਂ ਆਨਰੇਬਲ ਮਿਨਿਸਟਰ ਸੋਫੀਆ ਸਾਡੇ ਪ੍ਰੋਗਰਾਮ ਦੇ ਵਿੱਚ ਹਨ। ਤੁਸੀਂ ਲਗਾਤਾਰ ਆ ਰਹੇ ਹੋ। ਅਸੀਂ ਬਹੁਤਾ ਜ਼ਿਆਦਾ ਹੁਣ ਸਮਾਂ ਅਸੀਂ 1-2 ਸਵਾਲ ਮਿਨਿਸਟਰ ਤੱਖਰ ਉਹਨਾਂ ਨੂੰ ਸਾਡੀ ਆਪਣੀ ਪੰਜਾਬੀ ਕਮਿਊਨਿਟੀ ਦੇ ਦਿਲਚਸਪੀ ਲਈ ਵੀ ਕਰਨਾ ਚਾਹੁੰਦੇ ਹਾਂ, ਲੇਕਿਨ ਕਿ ਥੋੜਾ ਜਿਹਾ ਅੱਗੇ ਚੱਲਦੇ ਹਾਂ। ਸੁਰ ਸਾਗਰ ਜੀ। ਹੈਲੋ ਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਬੋਲੋ ਜੀ। ਹਾਂਜੀ, ਮੈਂ ਇਹ ਪੁੱਛਣਾ ਚਾਹ ਰਹੀ ਸੀ, ਜਿਸ ਤਰ੍ਹਾਂ ਹੁਣ ਏਜੰਸੀਆਂ ਰਾਈਟ ਉਹ ਜੌਬ ਦਿਲਵਾਉਂਦੀਆਂ ਆ,
1.5 ਸਾਲ 2 ਸਾਲ ਹੋ ਜਾਂਦੇ ਅਸੀਂ ਜਿਸ ਤਰ੍ਹਾਂ ਫੈਕਟਰੀ ਵਗੈਰਾ 'ਚ ਕੰਮ ਕਰ ਰਹੇ ਹਾਂ, ਉਹ ਕਿਉਂ ਨਹੀਂ ਹਾਇਰ ਕਰਦੇ? ਆਪਣੇ ਮਿਨਿਸਟਰ ਵਗੈਰਾ ਕਿਉਂ ਨਹੀਂ ਫੋਰਸ ਕਰਦੇ ਕਿ ਜਿਹੜੀਆਂ ਕੰਪਨੀਆਂ ਉਹ ਹਾਇਰ ਕਰਨ ਬੰਦੇ? ਅੱਛਾ ਭੈਣ ਜੀ, ਤੁਸੀਂ HST ਬਾਰੇ ਕੋਈ ਨਹੀਂ ਸਵਾਲ ਪੁੱਛ ਰਹੇ। HST ਠੀਕ ਹੈ, ਤੁਸੀਂ ਮਤਲਬ ਉਹਦੇ ਬਾਅਦ ਸੈਟੀਸਫਾਈਡ ਹੋ ਉਹਦੇ ਨਾਲ? ਨਹੀਂ ਜੀ, ਨਹੀਂ ਸੈਟੀਸਫਾਈਡ ਹੋ? ਨਹੀਂ ਜੀ, ਕਿਉਂਕਿ ਹੁਣ ਤੁਸੀਂ ਦੇਖੋ ਇੰਨੀ ਲੋਅਰ ਮਤਲਬ ਇਨਕਮ ਵਿੱਚ ਤੁਸੀਂ ਕਿੱਦਾਂ ਇੰਨੇ ਸਾਰੇ ਟੈਕਸ ਪੇ ਕਰ ਸਕਦੇ ਹੋ? ਹਾਂ ਸੋ HST ਤੁਹਾਨੂੰ ਐਕਸਟਰਾ ਟੈਕਸ ਲੱਗਦਾ ਨਾ? ਕਿ ਕਿਉਂਕਿ ਇਹ ਕਹਿ ਰਹੇ ਜੀ ਟੈਕਸ ਉਨਾ ਹੀ ਆ, 13% ਪਹਿਲਾਂ ਦਿੰਦੇ ਸੀ, 13 ਹੁਣ ਦਿੰਦੇ ਹੋ। % ਤੇ ਠੀਕ ਆ, ਪਰ ਜਦ ਜੌਬਸ ਨਹੀਂ ਹੈਗੀਆਂ, ਇਨਕਮ ਨਹੀਂ ਹੈਗੀਆਂ, ਗੱਡੀ ਦੀ ਇੰਸ਼ੋਰੈਂਸ ਆ, ਹੋਰ ਜਿਹੜੇ ਟੈਕਸ ਉਹ ਤਾਂ ਸੇਮ ਹੀ ਪੇ ਕਰ ਰਹੇ ਆ ਨਾ। ਥੋੜਾ ਜਿਹਾ ਕਹਿੰਦੇ ਜੀ ਉਡੀਕ ਕਰੋ, ਜੌਬਸ ਵੀ ਆਉਣਗੀਆਂ ਤੇ ਫਿਰ ਸਾਰਾ ਕੁਝ ਕਹਿੰਦੇ ਨੇ ਕਿ ਠੀਕ ਹੋ ਜਾਏਗਾ। ਸਾਡੇ ਕੋਲ 2 ਆਨਰੇਬਲ ਕੈਬਨਿਟ ਮਿਨਿਸਟਰ ਓਨਟਾਰੀਓ ਦੇ ਅੱਜ ਦੇ ਪ੍ਰੋਗਰਾਮ 'ਚ। ਸੁਰ ਸਾਗਰ ਜੀ। ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਮੈਂ ਤਾਂ ਇਹੀ ਪੁੱਛਣਾ ਸੀਗਾ, ਇਹਨਾਂ ਨੂੰ ਤੱਖਰ ਸਾਹਿਬ ਉਹਨਾਂ ਨੂੰ ਤੇ ਦੂਜੇ ਵੀ ਬੈਠੇ ਨੇ, ਵੀ ਇਹਨਾਂ ਨੇ ਕਦੇ ਵੀ ਕੋਈ ਏਜੰਸੀਜ਼ ਬਾਰੇ ਨਹੀਂ ਗੱਲ ਕੀਤੀ। ਸਾਨੂੰ ਪੱਕੀਆਂ ਜੌਬ ਨਹੀਂ ਮਿਲਦੀਆਂ, ਅਸੀਂ ਐਦਾਂ ਧੱਕੇ ਖਾਂਦੇ ਫਿਰਦੇ ਹਾਂ। ਜੇ ਸਾਨੂੰ ਮਿਲੂਗੀ ਜੌਬ ਤਾਂ ਹੀ ਅਸੀਂ ਪੇ ਕਰਾਂਗੇ ਟੈਕਸ। ਉਹ ਅੰਦਰ ਏਜੰਸੀਆਂ ਵਾਲੇ ਬੈਠੇ ਨੇ, ਉਹ ਸਾਨੂੰ ਮਿਨੀਮਮ ਵੇਜ ਦਿੰਦੇ ਨੇ ਤੇ ਦੂਜੇ ਉਹਨਾਂ ਨੂੰ ਉਹ ਇੰਨੇ $16 ਪੇ ਕਰਦੇ ਨੇ। ਅਸੀਂ ਕਿਵੇਂ ਰਹਿ ਸਕਦੇ ਹਾਂ ਵੀ ਇੰਨਾ ਸਾਡੇ ਟੈਕਸਾਂ ਦਾ ਬੋਝ ਹੈ ਤੇ ਅਸੀਂ ਇੰਨੇ ਖਰਚੇ ਮੋਰਗੇ, ਸਾਰਾ ਕੁਝ ਬਿੱਲ ਉਦਾਂ ਹੀ ਹਾਈ ਹੋਈ ਜਾਂਦੇ ਨੇ, ਪ੍ਰੋਪਰਟੀ ਟੈਕਸ ਵੀ ਹਾਈ ਹੋਈ ਜਾਂਦੇ ਨੇ, ਪਰ ਸਾਨੂੰ ਜੌਬਸ ਨਹੀਂ ਮਿਲਦੀਆਂ। ਕੋਈ ਕਦੇ ਇਹਨਾਂ ਮਿਨਿਸਟਰਾਂ ਨੇ ਕਦੇ ਕੋਈ ਇਦਾਂ ਕੋਈ ਗੱਲ ਨਹੀਂ ਕੀਤੀ ਹੈ। ਕਰਦੇ ਹਾਂ ਜੀ ਭੈਣ ਜੀ, ਇਹ ਹੁਣੇ ਆਏ ਅੱਜ ਦੇ ਪ੍ਰੋਗਰਾਮ ਦੇ ਵਿੱਚ ਇਸ ਕਰਕੇ ਨੇ ਕਿ ਤੁਹਾਡੇ ਕੰਸਰਨਸ ਨੂੰ ਐਡਰੈਸ ਕੀਤਾ ਜਾਵੇ। ਮੇਨ ਤੌਰ ਤੇ ਹਰਿੰਦਰ ਤੱਖਰ ਜੀ ਭੈਣ ਜੀ ਉਹਨਾਂ ਦਾ ਇਹੀ ਕੰਸਰਨ ਹੈ ਕਿ ਖਰਚੇ ਵਧ ਰਹੇ ਨੇ ਤੇ ਆਮਦਨ ਹੈ। ਐਕਚੁਅਲੀ ਜੀ ਉਹਨਾਂ ਦਾ ਕੰਸਰਨ ਬਿਲਕੁਲ ਠੀਕ ਆ। ਮੈਂ ਸਮਝਦਾ, ਦੇਖੋ ਸਾਡੀ ਗਵਰਨਮੈਂਟ ਪਹਿਲੀ ਗਵਰਨਮੈਂਟ ਸੀਗੀ ਜੀ ਜਿਹਨੇ ਐਕਚੁਅਲੀ ਏਜੰਸੀਜ਼ ਦਾ ਲਾ ਚੇਂਜ ਕੀਤਾ। ਜਿਹੜੇ ਦੇਖੋ ਜਿਹੜੀਆਂ ਪ੍ਰਾਈਵੇਟ ਇੰਡਸਟਰੀਜ਼ ਆ ਜੀ, ਤੁਸੀਂ ਉਹਨਾਂ ਨੂੰ ਫੋਰਸ ਤੇ ਨਹੀਂ ਕਰ ਸਕਦੇ। ਇਟਸ ਨਾਟ ਅ ਕਮਿਊਨਿਸਟ ਕੰਟਰੀ ਵਿੱਚ ਤੁਸੀਂ ਉਹਨਾਂ ਨੂੰ ਫੋਰਸ ਕਰਦੇ ਹੋ। ਤੁਸੀਂ ਰੂਲਸ ਐਂਡ ਰੈਗੂਲੇਸ਼ਨ ਲਿਆ ਸਕਦੇ ਹੋ ਜੀ। ਵੀ ਰੂਲਸ ਐਂਡ ਰੈਗੂਲੇਸ਼ਨ ਇਹੀ ਵੀ ਜਿਹੜੀਆਂ ਵੀ EMPLOYMENT ਏਜੰਸੀ ਦੇ ਥਰੂ ਵੀ ਜਿਹੜੇ ਲੋਕ ਆਉਂਦੇ ਆ ਜਾਂ ਜਿਹੜੇ ਲੋਕ ਫੈਕਟਰੀਜ਼ ਦੇ ਵਿੱਚ ਹਾਇਰ ਕੀਤੇ ਜਾਂਦੇ ਆ, ਉਹ EMPLOYMENT ਸਟੈਂਡਰਡਸ ਨੂੰ ਮੀਟ ਕਰਨ। ਤੇ ਹੁਣ ਅਸੀਂ ਜੀ ਵੀ ਹੈਵ ਸਟਰੈਂਥਨ ਦੀ EMPLOYMENT ਸਟੈਂਡਰਡ। ਵੀ ਹੈਵ ਐਕਚੁਅਲੀ ਸਟਾਰਟ ਇੰਸਪੈਕਟਿੰਗ ਦੀ ਏਜੰਸੀਜ਼। ਪਹਿਲੀ ਗਵਰਨਮੈਂਟ ਨੇ ਕਿਸੇ ਨੇ ਕਦੀ ਨਹੀਂ ਸੀ ਕੀਤਾ ਜੀ। ਵੀ ਹੈਵ ਡਨ ਦੈਟ ਐਂਡ ਐਕਚੁਅਲੀ ਇਟ ਮੈਂ ਜੀ ਆਈ ਸੇ ਦਿਸ ਓਪਨਲੀ ਵੀ ਇਹ ਇਸੇ ਕਰਕੇ ਹੋਇਆ ਕਿਉਂਕਿ ਸਾਡੇ ਜਿਹੜੇ ਆਪਣੇ ਕਮੇਟੀ ਦੇ ਮੈਂਬਰ ਸੀਗੇ ਉਹਨਾਂ ਨੇ ਇਸ ਇਸ਼ੂ ਨੂੰ ਉਭਾਰਿਆ ਸੀਗਾ। ਸੋ ਇਟ ਹੈਪਨਡ ਐਂਡ ਆਈ ਥਿੰਕ ਜੀ ਇਟਸ ਹੈਪਨਡ ਇਨ ਦ ਰਾਈਟ ਡਾਇਰੈਕਸ਼ਨ। ਜੇ ਕੋਈ ਹੋਰ ਇਸ਼ੂਜ਼ ਹੈਗੇ ਆ, ਇਫ ਵੀ ਨੀਡ, ਜੇ ਸਾਨੂੰ ਉਹਨਾਂ ਨੂੰ ਵੀ ਐਡਰੈਸ ਕਰਨ ਦੀ ਲੋੜ ਆ, ਆਈ ਥਿੰਕ ਜੀ ਵੀ ਨੀਡ ਟੂ ਐਡਰੈਸ ਦੈਟ। ਅੱਛਾ, ਤੁਸੀਂ 4 MPP ਹੋ ਪੰਜਾਬੀ ਭਾਈਚਾਰੇ ਦੇ, ਭਾਵੇਂ ਕਿ ਤੁਸੀਂ ਓਨਟਾਰੀਓ ਦੇ ਸਾਰੇ ਹੀ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਆਪੋ ਆਪਣੀ ਕੰਸਟੀਚੁਐਂਸੀਜ਼ ਨੂੰ ਕਰਦੇ ਹੋ, ਤੁਸੀਂ ਕੈਬਨਿਟ ਮਿਨਿਸਟਰ ਹੋ, ਸਾਰੇ ਓਨਟਾਰੀਓ ਲਈ ਸੋਚਣਾ ਹੈ ਤੁਸੀਂ, ਲੇਕਿਨ ਕਿ ਫਿਰ ਵੀ ਪੰਜਾਬੀਆਂ ਨੂੰ ਥੋੜ੍ਹੀ ਜਿਹੀ ਆਸ ਹੁੰਦੀ ਹੈ ਕਿ ਸਾਡੇ ਆਪਣੇ ਭਾਈਚਾਰੇ ਦੇ ਹਨ ਤੇ ਸਾਡੇ ਕੰਸਰਨਸ ਨੂੰ ਦੇਖਣਗੇ। ਆਪਾਂ ਦੇਖ ਰਹੇ ਹਾਂ ਕਿ ਤੁਸੀਂ ਜੀ ਮਿਸਟਰ ਕੁਲਾਰ ਹੋ, ਮਿਸਟਰ ਢਿੱਲੋਂ ਹਨ, ਇਸੇ ਤਰ੍ਹਾਂ ਮਿਸਿਸ ਮੰਗਟ ਹਨ, ਤੁਸੀਂ ਹੋ ਮਿਨਿਸਟਰ ਤੱਖਰ। ਸੋ ਚਾਰੇ ਜਾਣੇ ਰਲ ਕੇ ਪੰਜਾਬੀ ਕਮਿਊਨਿਟੀ ਦੇ, ਖਾਸ ਤੌਰ 'ਤੇ ਜੋ ਬਰੈਂਪਟਨ ਸਿਵਿਕ ਹਸਪੀਟਲ ਦਾ ਮਸਲਾ ਭਖਦਾ ਹੀ ਰਹਿੰਦਾ ਹੈ ਸਾਰਾ ਸਮਾਂ ਜਿਉਂ ਇਹ ਹਸਪੀਟਲ ਬਣਿਆ। ਸੋ ਲੋਕ ਇਹਨੂੰ ਚਿੱਟਾ ਹਾਥੀ ਵੀ ਕਹਿਣ ਲੱਗ ਗਏ ਆ। ਕਿਉਂ ਮਿਲ ਕੇ ਤੁਸੀਂ ਸਿਹਤ ਮੰਤਰੀ ਦੇ ਨਾਲ, ਹੈਲਥ ਮਿਨਿਸਟਰ ਦੇ ਨਾਲ ਇਸ ਮੁੱਦੇ ਨੂੰ ਪੰਜਾਬੀਆਂ ਲਈ ਉਭਾਰ ਨਹੀਂ ਸਕੇ? ਬਿਲਕੁਲ ਜੀ, ਐਕਚੁਅਲੀ ਜਿਹੜੇ ਵੀ ਇਸ਼ੂਜ਼ ਆ ਇਹ ਤਕਰੀਬਨ ਸਿਰਫ ਆਪਣੀ ਕਮਿਊਨਿਟੀ ਲਈ ਨਹੀਂ ਜੀ, ਐਕਚੁਅਲੀ ਇਹ ਸਾਡਾ ਫਰਜ਼ ਦੇ ਬਣਦਾ ਕਿਉਂਕਿ ਜੇ ਸਾਨੂੰ ਇਲੈਕਟ ਕੀਤਾ ਗਿਆ ਤਾਂ ਸਾਨੂੰ ਇਹ ਇਸ਼ੂ ਜਿਹੜੇ ਆਬਾਦ ਦੀ ਲੋੜ ਗਈ ਹੈ ਜੀ। ਮੈਂ ਸਮਝਦਾ ਜੀ ਜਿਹੜਾ ਖਾਸ ਤੌਰ ਤੇ ਬਰੈਂਪਟਨ ਹਸਪੀਟਲ ਦਾ ਇਸ਼ੂ ਆ ਜੀ, ਇੱਕ ਵਾਰ ਨਹੀਂ ਕਈ ਵਾਰ ਡਿਸਕਸ ਕੀਤਾ ਗਿਆ ਹੈਲਥ ਮਿਨਿਸਟਰ ਦੇ ਨਾਲ, ਪਰ ਜਦੋਂ ਵੀ ਡਿਸਕਸ਼ਨ ਹੁੰਦੀ ਹੈ ਜੀ ਉਹ ਤੋਂ ਬਾਅਦ ਦੀ ਰਿਪੋਰਟਸ ਦੈਟ ਵੀ ਗੈਟ ਬੈਕ ਇਸ ਬਈ ਇਹਦੀ ਇੰਪਰੂਵਮੈਂਟ ਹੋ ਗਈ ਆ। ਜੇ ਇਹਦੀ ਇੰਪਰੂਵਮੈਂਟ ਨਹੀਂ ਜੀ ਹੋਈ ਤਾਂ ਵੀ ਵੁੱਡ ਲਾਈਕ ਟੂ ਨੋ ਵੀ ਇਹਦੇ ਵਿੱਚ ਕੀ ਇੰਪਰੂਵਮੈਂਟ ਹੋਣ ਦੀ ਲੋੜ ਆ, ਤਾਂ ਕਿ ਸਾਨੂੰ ਦੱਸੋ ਵੀ ਇਹਦੇ ਵਿੱਚ ਕੀ ਕਰਨ ਦੀ ਲੋੜ ਆ। ਤੇ ਵੀ ਆਰ ਈਵਨ ਜੀ ਜੇ ਸਾਨੂੰ ਕਮਿਊਨਿਟੀ ਦੇ ਨਾਲ ਮੀਟਿੰਗਸ ਕਰਨ ਦੀ ਲੋੜ ਆ, ਵੀ ਵਿਲ ਮੀਟ ਵਿਦ ਦ ਕਮਿਊਨਿਟੀ। ਜੇ ਉੱਥੇ ਸਾਨੂੰ ਹੈਲਥ ਮਿਨਿਸਟਰ ਨੂੰ ਲਿਆਉਣ ਦੀ ਲੋੜ ਆ, ਵੀ ਵਿਲ ਬ੍ਰਿੰਗ ਦ ਹੈਲਥ ਮਿਨਿਸਟਰ ਟੂ ਦ ਮੀਟਿੰਗ, ਰਾਈਟ। ਸੋ ਐਨੀਥਿੰਗ ਦੈਟ ਵੀ ਵਾਂਟ, ਯੂ ਨੋ, ਕਮਿਊਨਿਟੀ ਦੇ ਜਿਹੜੇ ਕੰਸਰਨ ਆ ਜੀ, ਵੀ ਨੀਡ ਟੂ ਰਿਜ਼ੋਲਵ ਦਮ। ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਜੀ, ਵੀ ਨੀਡ ਟੂ ਰਿਜ਼ੋਲਵ ਦਮ, ਜਸਟ somebody should pick up the phone and call us. ਅੱਛਾ, ਠੀਕ ਹੈ ਜੀ। ਚਲੋ ਜੀ, ਮਿਨਿਸਟਰ ਹਰਿੰਦਰ ਤੱਖਰ ਸਾਡੇ ਪ੍ਰੋਗਰਾਮ ਦੇ ਵਿੱਚ ਤੇ ਇਸ ਦੇ ਨਾਲ ਹੀ ਸਾਡੇ ਕੋਲ ਮਿਨਿਸਟਰ ਸੋਫੀਆ ਅੱਜ ਦੇ ਪ੍ਰੋਗਰਾਮ ਦੇ ਵਿੱਚ। ਸੋ Minister Sophia, at the end of this program, do you want to give any strong message to our audience? Well, absolutely. I would just ask that people for sure file their taxes, especially seniors. In order for them to get the tax credits that they deserve, they've got to fill out their tax systems, income tax. So thank you very much for having me here today. Okay, very good. ਚਲੋ ਜੀ,
ਮਿਨਿਸਟਰ ਸਾਹਿਬਾਨ ਪ੍ਰੋਗਰਾਮ ਦੇ ਵਿੱਚ ਆਉਂਦੇ ਨੇ, ਸੋ ਕਿਸੇ ਨਾ ਕਿਸੇ ਢੰਗ ਤਰੀਕੇ ਦੇ ਨਾਲ ਇਹਨਾਂ ਨੂੰ ਘੇਰਨ ਲਈ ਆਪਾਂ ਪ੍ਰੋਗਰਾਮਾਂ ਦੇ ਵਿੱਚ ਨਹੀਂ ਲਾਉਂਦੇ ਕਿ ਆਪਾਂ ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਇਸ ਢੰਗ ਤਰੀਕੇ ਦੇ ਨਾਲ ਹਾਂਜੀ ਇਹਨਾਂ ਨੂੰ ਪੇਸ਼ ਆਈਏ ਤੇ ਇਹਨਾਂ ਨੂੰ ਲੱਗੇ ਹੀ ਨਾ ਕਿ ਅਸੀਂ ਕਿਸੇ ਇਹੋ ਜਿਹੀ ਜਗ੍ਹਾ ਤੇ ਆਏ ਹਾਂ ਜਿੱਥੇ ਕਿ ਸੱਭਿਅਕ ਭਾਸ਼ਾ ਦੇ ਵਿੱਚ ਵੀ ਗੱਲ ਹੋ ਸਕਦੀ ਹੈ। ਸੋ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਮੁੱਦੇ ਉਭਾਰੇ ਜਾਣ ਤੇ ਮੁੱਦੇ ਕਿਸੇ ਵਿਸ਼ੇਸ਼ ਭਾਸ਼ਾ ਦੇ ਵਿੱਚ ਉਭਾਰੇ ਜਾਣ ਤੇ ਇਸ ਦੇ ਨਾਲ ਹੀ ਅਸੀਂ ਬਹੁਤ ਸਾਰੇ ਮੁੱਦੇ ਥੋੜ੍ਹੇ ਜਿਹੇ ਸੀਮਿਤ ਸਮੇਂ ਦੇ ਵਿੱਚ ਕਈ ਵਾਰੀ ਨਹੀਂ ਵੀ ਉਭਾਰ ਸਕਦੇ ਹਨ ਕਿ ਹਾਂ। ਸੋ ਕਈ ਵਾਰੀ ਜਿੰਨੇ ਕੁ ਸਵਾਲ ਬਣਦੇ ਨੇ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਡੇ ਬਿਹਾਫ ਤੇ ਵੱਧ ਤੋਂ ਵੱਧ ਕਰਨ ਦੀ, ਤੇ ਲਾਈਨਾਂ ਅਸੀਂ ਇਸ ਕਰਕੇ ਖੋਲ੍ਹਦੇ ਹਾਂ ਕਿ ਜਿਹੜੀਆਂ ਗੱਲਾਂ ਰਹਿ ਗਈਆਂ ਨੇ ਉਹ ਤੁਸੀਂ ਕਰ ਲਓ, ਲੇਕਿਨ ਕਿ ਉਹ ਗੱਲਾਂ ਬਾਰ-ਬਾਰ ਰਿਪੀਟ ਨਾ ਹੋਣ, ਇਹ ਵੀ ਫਿਰ ਇੱਕ ਵੱਖਰਾ ਮੁੱਦਾ ਆਪਣੇ ਆਪ ਦੇ ਵਿੱਚ ਬਣ ਜਾਂਦਾ ਹੈ। ਸੋ ਲਾਈਨ ਤੇ ਤੁਸੀਂ ਰਹਿਣਾ ਇਹ ਤੁਹਾਡੇ ਤੇ ਆਪਣੇ ਤੇ ਨਿਰਭਰ ਕਰਦਾ ਹੈ। ਸੋ ਇਹਨਾਂ ਦੋਨਾਂ ਸ਼ਖਸੀਅਤਾਂ ਦਾ ਜਦੋਂ ਵੀ ਜਿਹੜੇ ਸਾਡੇ ਮਹਿਮਾਨ ਆਉਂਦੇ ਨੇ ਉਹਨਾਂ ਦਾ ਸਮਾਂ ਬੜਾ ਕੀਮਤੀ ਹੁੰਦਾ ਹੈ, ਸੋ ਬੜੇ ਸਤਿਕਾਰ ਨਾਲ ਆਪਾਂ ਉਹਨਾਂ ਨੂੰ ਪੇਸ਼ ਆਉਣਾ ਹੁੰਦਾ ਹੈ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮਿਨਿਸਟਰ ਸੋਫੀਆ ਤੁਸੀਂ ਥੈਂਕ ਯੂ ਵੈਰੀ ਮਚ ਦੈਟ ਯੂ ਪਾਰਟਿਸਿਪੇਟ। Thank you very very much. ਇਸ ਦੇ ਨਾਲ ਹੀ ਆਨਰੇਬਲ ਹਰਿੰਦਰ ਤੱਕਰ ਥੈਂਕ ਯੂ, ਤੁਹਾਡਾ ਵੀ ਧੰਨਵਾਦ ਹੈ ਜੀ ਬਹੁਤ। Yeah, thank you ਜੀ, and I want to say thanks ਤੇ ਜਿਨ੍ਹਾਂ ਨੇ ਵੀ ਕੁਐਸਚਨ ਪੁੱਛੇ ਆ। ਦੂਸਰਾ ਇਹ ਆ ਜੀ ਮੈਂ ਮੇਰੇ ਖਿਆਲ ਤੋਂ 2003 ਦੇ ਵਿੱਚ ਇਲੈਕਟ ਹੋਇਆ ਸੀਗਾ ਜੀ, ਹਾਲੇ ਵੀ ਮੇਰਾ ਸੈੱਲ ਫੋਨ ਨੰਬਰ ਉਹੀ ਆ, ਤਕਰੀਬਨ ਸਭ ਨੂੰ ਪਤਾ। ਯੂ ਕੈਨ ਕਾਲ ਮੀ ਐਨੀ ਟਾਈਮ, ਯੂ ਕਮ ਟੂ ਮਾਈ ਆਫਿਸ, ਜਿਹੜਾ ਵੀ ਤੁਹਾਡੇ ਕੋਈ ਇਸ਼ੂ ਹੈਗੇ ਆ। ਸਾਰੇ ਇਸ਼ੂ ਕਈ ਵਾਰ ਅਸੀਂ ਨਹੀਂ ਰਿਜ਼ੋਲਵ ਕਰ ਸਕਦੇ ਜੀ, ਪਰ ਜਿੰਨੇ ਕੁ ਕਰ ਸਕਦੇ ਆ ਉਹ ਸਾਡਾ ਫਰਜ਼ ਬਣਦਾ ਕਰਨ ਦੇ ਲਈ। ਜਦੋਂ ਵੀ ਤੁਸੀਂ ਕਦੇ ਵੀ ਕੋਈ ਕੰਮ ਕਿਹਾ ਜੀ, ਜਿੰਨੀ ਮਤਲਬ ਸਾਡੀ ਹਿੰਮਤ ਆ ਉਸ ਹਿਸਾਬ ਨਾਲ ਵੀ ਆਲਵੇਜ਼ ਡੂ ਦੈਟ। ਥੈਂਕ ਯੂ ਵੈਰੀ ਮਚ। ਸੋ ਜਿਸ ਤਰ੍ਹਾਂ ਸਾਡੇ ਕੋਲ ਮਿਨਿਸਟਰ ਹਰਿੰਦਰ ਤੱਕਰ ਪੰਜਾਬੀ ਕਮਿਊਨਿਟੀ ਨੂੰ ਬੜਾ ਮਾਣ ਹੈ, ਇਸੇ ਤਰ੍ਹਾਂ ਗ੍ਰੀਕ ਕਮਿਊਨਿਟੀ ਨੂੰ ਬੜਾ ਮਾਣ ਹੈ ਕਿ ਇੱਕੋ ਇੱਕ ਮਿਨਿਸਟਰ ਉਹਨਾਂ ਦੀ ਕਮਿਊਨਿਟੀ ਦੇ ਐਂਡ ਸ਼ੀ ਇਜ਼ ਵੈਰੀ ਗੁੱਡ ਡਾਲਟਨ ਮੈਗਿੰਟੀ ਦੀ ਕੈਬਨਿਟ ਵਿੱਚ ਹਨ। ਸੋ ਡੂ ਯੂ ਵਾਂਟ to say something in Greek? Oh, absolutely. Άμα είναι Έλληνες έξω, να με τηλεφωνήσετε. Very good. So thank you very much. ਤੇ ਲਓ ਜੀ ਫਿਰ ਇਸ ਦੇ ਨਾਲ ਹੀ ਅਸੀਂ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਾਂਗੇ ਤੇ